मैं असल मुराद तुम वेख रहे हो असल मुराद चैनल और साड़ा सैगमेंट मेरा बचपन साढ़े इस पाकिस्तान का, बल्कि उन्होंने पाकिस्तान के नाम को पूरी दुनिया से रोशनास कराया, जनाब सलीम अलबेला साहब। तो बचपन मैं कहना कि लोग ये पुछते ही रहते हैं तुम कि फनकार बने जी इतने, फिर अगों की जोड़ा फनकार तो अलावा जी जिंदगी है ना, तुम उन्होंने डिस्कस करना चाहते भी? मैं चाह रहा वा कि देखो कि सब नू पता है कि सलीम अलबेला साहब एज एन स्टार, एज एन एक्टर, एज एन कॉमेडियन उन्होंने की शख्सियत, उन्होंने काम की है, लेकिन ये बहुत घट लोगों को पता है, बल्कि फील्ड तो अलावा किसी को भी नहीं पता कि तुम्हारा बचपन की सी, किस तरह बचपन गुजरिया, यानी कि जिस तरह कि हम असं अज तो सलीम अलबेला ना मिल रहे हैं, तो अगर मैं कह कि सानू लकी नाल मिला दियो तो सानू अज लकी ना मिलाओ है? हाँ, तुहानू कित्थों पता लगा? इन्हां दा चौंकड़ा तुहानू दस रहे हैं। सलीम साहब का निक नेम है लकी, और माशाल्लाह देखो कि वह नाम किस तरह साबित होया कि किड्डे लकी ने। बिल्कुल, मोहल्ले च जदों असीं बचपन सी साडा हुंदा है ना, किसे दा कुद्दू, किसे दा पप्पू, किसे दा छब्बा, तो मैनू लकी कहिंदे हुंदे सी साडे, ओ लकी होए लकी होए। नहीं सलीम साहब बिल्कुल सही गल है, देखो कि जो निक नेम ने अक्सर हुंदा कि असलम है तो उर्फ अच्छू है, अच्छू है, रशीद है तो उर्फ शीदा है, ताड़ा ना सलीम है, सलीम तो लकी, ये की? मैं सोचना कि जिहड़ी अज मेरी लक होई है शायद अल्लाह ताला ने उन्हां दे मूँह च उदों ही कढ़ाता कि लकी। हाँ, लकी। तो मैं तो कभी सोचा भी नहीं सी जिस मुकाम पर अज बैठा, लेकिन बचपन बड़ा खूबसूरत होंदा, हर इंसान का ही बड़ा खूबसूरत है, बेशक चाहे वह मतलब करोड़पति है, लखपति है, या गरीब का बच्चा है, उसकी थिंकिंग एको ही है बचपन की, मतलब उन्हें गोले नूं हाथ पाउणा, उन्हें नाली वल ही जाना। हाँ, है उन्हें कहना मैं नहीं नहाना, मैं नहीं नहाना। बचपन च बिल्कुल मावां बच्चों नूं चपेड़ा मार मार नहा रही हैं जी जी, और अक्सर बच्चों की नहाँ तो जरूरत जी होंगी जान जाती सी। मैं कहना जी जो तो कटिंग करवानी ना बच्चे ने, तुसी हाँ। देख लो अज का बच्चा भी कटिंग कराएगा तो रोई ही जाएगा, तो अम्मी ने मतलब ये कह देना नाई नू भी, जिदा नाई मेरा आबा कहते ये दो मार ये बाल कट नहीं, और नाई ने भी बिच कहना इतने सिर रख ले तेन मैं मारनी, हूँ तो पॉलर बड़े खूबसूरत हो गए ने, उदो एक थैला पा के ना नाई महल फिरता हूँ, और भैन की हाल आ मुंडिया के बाल तो नहीं बढ़ गए, नहीं भा तू सड़ा जा भा छप, ये खलूस बड़ा सी, प्यार मुहब्बत बड़ी सी। खलूस प्यार दी तो मैं गल करांगा कि मैं ना वड्डे वाल रखना सा बचपन च, एवं ना मुंडे स्कूले जांदे हां जी हां जी हां जी, तो वह मम्मी भी कहंदे अब्बू भी कि वाल कटा, तो मैं भी अवॉइड कर जाना, तो एक दिन बाहर साढ़े चाचा जाना हुंदा सी, बाहर बैठा हुंदा सी बुजुर्ग, उन्हें देखा, उन्हें कहा ऐ सरदार का मुंडा जा रहा, आओ बड़े ने बोधे रखे ने, उन्होंने उत्थे बिठा के चाचा जाने ने मैनू सफ दे उत्ते नाई कोलो मेरे वाल बिल्कुल एने एने करवाते, तो मैं घर आया वा कि इस गुस्से च के मैनू आके कहांगा कि भी मैं रो के दसांगा तो लड़ाई होएगी, मैं आके मैंने कहा जी चाचे जाने ने देखो की किया रो के कह रहे, कहिंदी चंगा किया तू साड़ी नहीं ना मानता, प्यार मुहब्बत है हुंदा सी। अच्छा जो हजामत कर रहा हुंदा सी नाई दे तुहानू कहिंदे ने कि सिर थले कर, सिर थले कर, क्यों नहीं सी हुंदा? की हुंदा सी उस वेले की फीलिंग? ओ पता नहीं फीलिंग ए सीगा कि इंज करना तो हरे दर्द होण लग पई, फिर इंज कड़ाउण लगा, तैनू मैं क्या इंज कर। देखो सुनता मतलब मुसलमानां दी भी इक सुन्नत जी, जाहिर है, ते मेरियां सुन्नतां वी होईयां, मैनूं चंगी भली होश सी। अच्छा, हां जी, मतलब कि ना एवें उदों हुंदा सी ना, अजकल ते डॉक्टर ने ना कि बच्चे दा महीने च या बस सवा महीना भी नहीं अजे नहाता वो ऑपरेट कर देंगे, बिल्कुल कर दें, क्योंकि एक सिस्टम है, सिस्टम है, ठीक, तो उदो नहीं सी होंदिया, कहने दे भैन मुंडे दी सुनता करा दे, वे वड्डा हुंदा जा दे आई, वो मैनू याद है मेरी अम्मी ने साडियां सुनता इन्नियां कीतियां जिदा विआह करीदा खुशी की, बकरे अठ किते ने, चौल पकण दे ने, वो विच हकीका भी हो जांदा ना, हकीका भी एक्चुअली ओही हो, हकीका भी सुन्नत आ जिहड़ी अजकल लोग भुल गए ने, मैनूं ते लगदा हां नहीं हकीका बहुत, ओहदे नाल भी मतलब कि अज पता लगदा है कि वो हकीका जिहड़ा सी ना ओहदे नाल बड़ियां बलावां दूर जांदियां ने, इक सदका ही है, बेशक बेशक बेशक, ते ओह मेरी अम्मी ने बड़ियां वड्डियां सुन्नतां घोड़ी ते बाया सानूं सारा कुछ कर करा के, ते फिर नाई दे कोल एवें लत्तां फड़ियां मामे मेरे ने, मामा कित्थे मामा फड़े, अच्छा मामा ही फड़दा हुंदा सी ना, ठीक है, मामे ने लत्तां फड़ियां, उन्हें सुरमचू जिहा करके उत्ते चूंडी ला कड़ाक करके, मैं कहा तेरी मैं गालां कड्डियां नाई, नहीं अच्छा उसले खून शून निकले होना तो घबरा गए, अच्छा कुदरती वो पता नहीं केड़ी सवाह हुंदी सी उन्हां कोल, हां उत्ते सवाह पा देनी उन्होंने, बिल्कुल इस तरह, ते सवाह दे नाल ही शकरकंदी जी बन देनी, अच्छा सवाह कड़ी पाते सत्ता चुले नहीं, मैं नहीं फिरता रहा हो सकता
ਚੌਲਾਂ ਚੁੱਲਿਆਂ ਦੀ ਹੋਵੇ। ਨਹੀਂ ਅੱਛਾ ਤੁਹਾਡੀ ਉਦੋਂ ਤਕਰੀਬਨ ਕਿੰਨੀ ਕੁ ਉਮਰ ਹੋਣੀ ਅਗਰ ਜੇ ਤੁਹਾਨੂੰ ਯਾਦ ਹੈ? ਮੈਨੂੰ ਯਾਦ ਹੈ ਮੇਰੀ 7-8 ਸਾਲ ਉਮਰ ਸੀ। 7-8 ਸਾਲ ਉਮਰ ਸੀ। 7-8 ਸਾਲ ਸੀ। ਤੇ ਤਕਲੀਫ ਹੋਈ ਉਸ ਵੇਲੇ ਬਹੁਤ ਜ਼ਿਆਦਾ? ਉਸ ਤਕਲੀਫ ਦੇ ਵਿੱਚ ਤੁਸੀਂ ਗੱਲਾਂ ਕੱਢੀਆਂ? ਨਹੀਂ ਮੈਂ ਨਹੀਂ ਕੱਢੀਆਂ, ਮੇਰੇ ਕੋਲ ਨਿਕਲ ਗਈ। ਉਸ ਤੋਂ ਬਾਅਦ ਫਿਰ ਥੋੜ੍ਹਾ ਥੋੜ੍ਹਾ ਹੋਸ਼ ਆਉਂਦੀ ਰਹੀ ਅਤੇ ਫਿਰ ਮਤਲਬ ਅੰਮੀ ਅੱਬੂ ਨਾਲ ਬੜੀ ਮੁਹੱਬਤ ਸੀ ਬਚਪਨ ਦੇ ਵਿੱਚ ਨਾ। ਅੱਛਾ, ਅੰਮੀ ਅਤੇ ਮਾਂ ਬਾਪ ਤਾਂ ਦੋਵੇਂ ਪਿਆਰ ਕਰਦੇ ਨੇ, ਹੁਣ ਬਾਅਦ ਦਫ਼ਾ ਹੁੰਦਾ ਕਿ ਬਾਪ ਸਖਤੀ ਕਰਦੇ ਆ ਅਤੇ ਮਾਂ ਪਿਆਰ ਕਰਦੀ ਮਾਂ ਸਰ। ਤੁਸੀਂ ਕੀ ਸਮਝਦੇ ਹੋ ਕਿ ਤੁਹਾਨੂੰ ਮਾਂ ਬਾਪ ਦੋਵਾਂ ਦੇ ਵਿੱਚੋਂ ਕੌਣ ਜ਼ਿਆਦਾ ਪਿਆਰ ਕਰਦਾ ਸੀ ਔਰ ਕੌਣ ਜ਼ਿਆਦਾ ਸਖਤੀ? ਮੇਰੇ ਮੈਨੂੰ ਮੈਨੂੰ ਆਪਣੇ ਅੱਬੇ ਮਤਲਬ ਪਿਆਰ ਦੇ ਮਾਂ ਬਾਪ ਪੂਰੇ ਡੈਫੀਨੇਟਲੀ, ਲੇਕਿਨ ਬੱਚੇ ਦੀ ਇੱਕ ਫੀਲਿੰਗ ਹੁੰਦੀ। ਮੈਨੂੰ ਆਪਣੇ ਵਾਲਦ ਨਾਲ ਬਹੁਤ ਮੁਹੱਬਤ ਸੀ, ਬੜਾ ਪਿਆਰ ਸੀ। ਜਾਂ ਉਹਨਾਂ ਨੇ ਮਾਰਿਆ ਨਹੀਂ ਸੀ, ਅੰਮੀ ਮਾਰ ਵੀ ਲੈਂਦੀ ਸੀ, ਚਿੰਟਾ ਵੀ ਮਾਰ ਦੇਣਾ, ਉਹਨੇ ਬੰਨ ਵੀ ਲੈਣਾ। ਅਤੇ ਮੈਨੂੰ ਆਪਣੇ ਵਾਲਦ ਸਾਹਿਬ ਨਾਲ ਬੜੀ ਮੁਹੱਬਤ ਸੀਗੀ। ਅਤੇ ਉਹਨਾਂ ਨੇ ਕਿਤੇ ਚਲੇ ਜਾਣਾ ਤਾਂ ਗਲੀਆਂ 'ਚ ਫਿਰੀ ਜਾਣਾ ਕਿ ਅੱਬਾ ਜਿਹੜਾ ਟੰਗ ਆਉਣਾ ਪਤਾ ਨਹੀਂ ਅੱਬਾ ਇਹਦੇ 'ਚ ਹੋਵੇ, ਅਤੇ ਉਦੋਂ ਟਾਂਗੇ ਹੀ ਚੱਲਦੇ ਸੀਗੇ। ਅਤੇ ਉਹ ਇੱਕ ਫੀਲਿੰਗ ਸੀਗੀ, ਬਲੱਡ ਦੀ ਲਾ ਲਓ ਜਾਂ ਕਸ਼ਿਸ਼ ਲਾ ਲਓ ਇੱਕ ਮਾਂ ਬਾਪ ਦੀ, ਉਹ ਹੁਣ ਵੇਖਦੇ ਜਦੋਂ ਸਾਡੇ ਬੱਚੇ ਸਾਡੇ ਪਿੱਛੇ ਦੌੜਦੇ ਆ ਕਿ ਮੈਂ ਵੀ ਨਾਲ ਜਾਣਾ। ਮੈਂ ਕਿਹਾ ਇਹ ਤਾਂ ਅਸੀਂ ਵੀ ਕਹਿੰਦੇ ਹੁੰਦੇ ਸਾਂ ਯਾਰ, ਅਸੀਂ ਵੀ ਨਾਲ ਹੀ ਜਾਣਾ। ਅੱਛਾ, ਭੈਣ ਭਰਾ ਕਿੰਨੇ ਨੇ? ਅਸੀਂ 6 ਭਾਈ ਸੀ, ਇੱਕ ਸਿਸਟਰ ਸੀ। 6 ਭਾਈ? ਅਤੇ ਤੁਹਾਡਾ ਨੰਬਰ ਕਿੰਨਵਾਂ ਹੈ? ਮੇਰਾ ਮੇਰੀ ਵੱਡੀ ਸਿਸਟਰ ਸੀ, ਉਸ ਤੋਂ ਵੱਡਾ ਫਿਰ ਮੈਂ, ਮਤਲਬ ਉਸ ਤੋਂ ਛੋਟਾ ਮੈਂ, ਮੇਰੇ ਤੋਂ ਬਾਕੀ 5 ਛੋਟੇ ਸੀ। ਅੱਛਾ, ਯਾਨੀ ਕਿ ਤੂੰ 6 ਭਰਾ, 5 ਛੋਟੇ, ਵੱਡੀ ਸਿਸਟਰ, ਹਾਂਜੀ, ਸੈਕਿੰਡ ਤੁਸੀਂ? ਬਿਲਕੁਲ। ਅਤੇ ਭੈਣਾਂ ਭਰਾਵਾਂ 'ਚੋਂ ਕੌਣ ਤੁਹਾਡੇ ਨਾਲ ਜ਼ਿਆਦਾ ਕਿਹਦੇ ਨਾਲ ਸਲੂਕ ਸੀ? ਭੈਣਾਂ ਭਰਾਵਾਂ ਚੇਂਜ ਹੀ ਸੀਗਾ ਉਦੋਂ, ਇਹ ਕੋਈ ਇੰਨੇ ਕਮਰੇ ਤਾਂ ਹੁੰਦੇ ਨਹੀਂ ਸੀਗੇ, ਛੋਟਾ ਜਿਹਾ ਘਰ ਸੀ, 1.5-2 ਮਰਲੇ ਦਾ। ਅੱਛਾ, ਇੱਕੋ ਕਮਰੇ 'ਚ ਜ਼ਿੰਦਗੀ ਅਸੀਂ ਗੁਜ਼ਾਰੀ ਹੈ। ਇੱਕ ਬੈਠਕ ਹੁੰਦੀ ਸੀ, ਬੈਠਕ ਵੀ ਇੰਜ ਦੀ ਸੀ ਕਿ ਉਹ 'ਚ ਮੰਜੀ ਡਾ ਦਿਓ ਅਤੇ ਬਾਅਦ 'ਚ ਦੂਜਾ ਬੰਦਾ ਖਲੋਤਾ ਰਹਿੰਦਾ ਸੀ, ਮੈਂ ਕਿੱਥੇ ਬਹਿਣਾ। ਠੀਕ ਹੈ, ਉਦੋਂ ਇੰਜ ਨਹੀਂ, ਸਾਰੇ ਪਾਸੇ ਇੰਜ ਸੀ, ਹਾਲਾਤ ਸੀ, ਘਰ ਛੋਟੇ ਸਨ, ਦਿਲ ਵੱਡੇ ਸਨ। ਅਤੇ ਉਹ ਫਾਈਟ ਹੋਣੀ ਮੰਜੀਆਂ 'ਤੇ, ਇੱਕ ਮੰਜੀ ਤੋਂ ਦੂਜੀ ਮੰਜੀ 'ਤੇ ਠਾਹ ਚਪੇੜ। ਮਾਂ ਨੇ ਕਹਿਣਾ ਵੀ ਖਲੋ ਜਾਓ, ਵੀ ਤੁਹਾਡਾ ਖਾਨਾ ਖਰਾਬ ਹੋਵੇ, ਵੀ ਕੀ ਤੁਸੀਂ ਆਦਾ ਆ ਲੈਂਦੇ ਹੋ ਤੁਹਾਡੇ ਪਿਓ ਨੂੰ। ਯਾਨੀ ਕਿ ਤੁਸੀਂ ਇੱਕ ਹੁੰਦਾ ਸੀ ਉਦੋਂ ਆਵਾਜ਼ਾਂ ਕੰਨ 'ਚ ਪੈ, ਸ਼ੂਟਿੰਗ ਖੇਡਦੇ ਹੁੰਦੇ ਸੋ? ਉਹ ਸ਼ੂਟਿੰਗ ਕਿਹਾ, ਉਹ ਸ਼ੂਟਿੰਗ ਸ਼ੂਟਿੰਗ ਇੱਕ ਦੂਜੇ ਦਾ ਸੁਣਾ ਮਾਰ ਦੇਣਾ, ਅਤੇ ਉਹਨੇ ਕਹਿਣਾ ਅੰਮੀ ਆ ਵੇਖ ਲਾ ਹਟਦਾ ਨਹੀਂ, ਉਹਨੇ ਉਹਨੂੰ ਕਹਿਣਾ ਉਹ ਇੱਕ। ਅੱਛਾ, ਤੁਸੀਂ ਮੂੰਹ ਨਾਲ ਸਾਊਂਡ ਕੱਢਦੇ ਹੁੰਦੇ ਉਦੋਂ, ਫਿਸ਼ਮ ਫਿਸ਼ਮ ਮੈਂਜ ਕਰਕੇ ਉਹ ਜਿਹੜੀ ਕੱਢਦੇ ਰਹੇ ਕੱਢਦੇ ਰਹੇ, ਇਹਦਾ ਮਤਲਬ ਹੈ ਕਿ ਬਚਪਨ ਤੋਂ ਹੀ ਉਹ ਸ਼ੌਕ ਸੀ ਬੇਦਾਰ ਹੋ ਰਿਹਾ। ਥੋੜ੍ਹਾ ਜਿਹਾ ਅਸੀਂ ਥੋੜ੍ਹੇ ਜਿਹੇ ਵੱਡੇ ਹੋਏ, ਫਿਰ ਇੰਟਰਟੇਨਮੈਂਟ ਉਦੋਂ ਕੀ ਹੁੰਦੀ ਸੀ, ਇਹ ਸਾਈਕਲ ਚੱਲਦਾ ਹੁੰਦਾ ਸੀ 7 ਦਿਨ ਵਾਸਤੇ। ਹਾਂ ਹਾਂ ਹਾਂ, ਉਹ ਗੋਲਦਾਇਰਾ ਜਿਹਾ ਥਾਰੇ ਤੇ ਆਵਾਜ਼ ਲਾ ਦੇਣੇ, ਦਿਨ ਰਾਤ ਉਹ ਸਾਈਕਲ ਤੇ ਬੈਠਾ ਸਾਈਕਲ ਚਲਾ, ਔਰ ਲਾਈਟ ਉਹਨੇ ਕਿਸੇ ਕੋਲ ਲੈ ਲੈਣੀ, ਅਗਰ ਕਿਸੇ ਨੇ ਨਾ ਦੇਣੀ ਉਹਨਾਂ ਨੇ ਗੈਸ ਟੰਗ ਲੈਣੇ ਬਸ। ਹਾਂ, ਉਹ 7 ਦਿਨ ਉੱਥੇ ਸਾਈਕਲ ਚੱਲ ਰਿਹਾ, ਡੇਲੀ ਅਸੀਂ ਜਾ ਰਹੇ ਹਾਂ ਉੱਥੇ। ਅੱਛਾ ਅੱਛਾ, ਜੇ ਤੁਸੀਂ ਵੈਸੇ ਜਾਂਦੇ ਸੋ, ਮੈਂ ਕਿਹਾ ਤੁਸੀਂ ਸਾਈਕਲ ਵਾਲੇ ਦੇ ਨਾਲ ਉੱਥੇ ਕੋਈ ਰੰਗੀਲਾ ਜਿਹੜਾ ਇੰਟਰਟੇਨ ਕਰਦਾ ਸੀ? ਉਹ ਨਹੀਂ ਸਰ, ਨਹੀਂ, ਮੈਂ ਕਿਹਾ ਸ਼ਾਇਦ ਐਜ਼ ਏ ਰੰਗੀਲਾ ਤੁਸੀਂ ਉੱਥੇ ਮੌਜੂਦ ਸੋ? ਨਹੀਂ ਨਹੀਂ ਸਨ, ਤੇ ਉਦੋਂ ਵੈਸੇ ਹੀ ਨਹੀਂ ਸੀ ਪਤਾ ਹੈਗਾ, ਉਦੋਂ ਤੇ ਜੋ ਕੋਈ ਕਰਦਾ ਸੀ ਅਸੀਂ ਹੱਸਣ ਲੱਗ ਪੈਂਦੇ ਸੀ। ਅੱਛਾ, ਲੇਕਿਨ ਉਹ ਉਹ ਸਾਈਕਲ ਦੇ ਉੱਤੇ, ਕਿਉਂਕਿ ਬਹੁਤ ਸਾਰੇ ਸਾਡੇ ਯੰਗਸਟਰਸ ਨੂੰ ਨਹੀਂ ਪਤਾ ਹੈਗਾ, ਉਹ ਕੋਲ ਦੱਸਦੇ ਹੋ ਕਿ ਕਿਸ ਤਰ੍ਹਾਂ ਪੇਸਟ ਵੀ ਉਹ ਜਾਂ ਸਾਈਕਲ 'ਤੇ ਕੀ ਕੀ ਉਹ ਕਰਦਾ? ਉਹ ਸਾਈਕਲ ਦੇ ਉੱਤੇ ਨਹਾਉਂਦਾ ਸੀ, 4 ਵਜੇ ਨਹਾਉਂਦਾ ਸੀ ਉਹ ਸਾਈਕਲ 'ਤੇ, ਅਤੇ ਅਸੀਂ ਨਹਾਉਣਾ ਵੀ ਉਹਦਾ ਦੇਖ ਰਹੇ ਹਾਂ ਵੀ ਕਿੱਦਾਂ ਨਹਾਉਂਦਾ। ਅੱਛਾ, ਕਿ ਡਿੱਗੇਗਾ, ਹੁਣੇ ਹੀ ਡਿੱਗੇਗਾ। ਫਿਰ ਉਹਨੇ ਕੱਪੜੇ ਵੀ ਬਦਲ ਲਏ ਉਹਦੇ। ਵੈਸੇ ਕਦੀ ਨਹਾਉਣਾ ਨਹਾਉਂਦਿਆਂ ਵੇਖਦਿਆਂ ਵੇਖਦਿਆਂ ਕਦੀ ਤੁਸੀਂ ਉਹਨਾਂ ਦਾ ਨਹਾਉਣਾ ਵੇਖਿਆ ਬਕਾਇਦਾ ਕਿ ਵੀ? ਨਹੀਂ, ਨਹਾਉਂਦੇ ਨਾ, ਹੁਣ ਤਾਂ ਦੁਨੀਆ 'ਤੇ ਹੁੰਦਾ ਹੀ ਆ। ਅੱਛਾ, ਨਹੀਂ ਕੱਪੜੇ ਸਮੇਤ ਨਹਾਉਂਦੇ ਸਾਨੂੰ? ਨਹੀਂ, ਉਹ ਨਾ ਕੱਪੜੇ ਲਾ ਲੈਂਦਾ ਸੀ ਅਤੇ ਧੋਤੀ ਜੀ ਪਾਈ ਹੁੰਦੀ ਸੀ, ਲੰਗੋਟ ਜਿਹਾ, ਉਹਦੇ ਨਾਲ ਉਹਨੇ ਨਹਾਉਣਾ, ਨਾਲੇ ਸਾਈਕਲ ਚਲਾਈ ਜਾਣਾ, ਸਾਬਣ ਵੀ ਲਾਉਣਾ, ਤੇਲ ਵੀ, ਕੰਘੀ ਵੀ ਉੱਤੇ ਹੀ ਕਰਨੀ ਉਹਨੇ। ਹਾਂਜੀ, ਫਿਰ ਉਹਨੇ ਸੁਰਮਾ ਵੀ ਪਾਉਣਾ, ਉਦੋਂ ਸੁਰਮੇ ਦਾ ਬਹੁਤ ਰਿਵਾਜ਼ ਹੁੰਦਾ ਸੀ, ਤੁਹਾਨੂੰ ਯਾਦ ਹੈ ਬਚਪਨ 'ਚ ਮਾਂ ਸੁਰਮੇ ਤੋਂ ਦੌੜਦਾ ਸੀ ਬੰਦਾ, ਇੱਥੇ ਪਾ ਕੇ ਪੱਟ ਦੇ ਉੱਤੇ ਇੰਜ ਫੜ ਕੇ, ਓਏ ਹੋਏ, ਉਹ ਫਿਰ ਉਹ ਐਜ ਸਿਲਾਈ ਪਾਣੀ। ਉਹ ਪਤਾ ਨਹੀਂ ਹੁਣ ਉਹ ਸੁਰਮਾ ਸਹੀ ਸੀ ਜਾਂ ਗਲਤ ਸੀ, ਨਹੀਂ ਉਹੀ ਤਾਂ ਸਹੀ ਸੀ, ਅੱਜ ਕੱਲ੍ਹ ਦੌਰ 'ਚ ਤਾਂ ਨਹੀਂ ਪਹੁੰਚ ਪੈਂਦਾ। ਤੁਹਾਨੂੰ ਤਾਂ ਫੜ ਕੇ ਅੰਮੀ ਕਈ ਵਾਰੀ ਸੁਰਮ ਚੂ ਜਵਾੜ ਕੇ ਅਤੇ ਭੈਣਾਂ ਭਰਾਵਾਂ ਨੂੰ ਵੀ ਪਾ ਦਿੰਦੀ ਹੁੰਦੀ, ਯਾਨੀ ਕਿ। ਅੱਛਾ, ਤੁਸੀਂ ਜਿਸ ਤਰ੍ਹਾਂ ਹੁਣ ਮਾਸ਼ਾਅੱਲਾ ਸਲਿਮ ਸਮਾਰਟ ਹੋ, ਹਾਂ ਹਾਂ, ਅਤੇ ਬਚਪਨ 'ਚ ਵੀ ਇਸ ਤਰ੍ਹਾਂ ਹੀ ਸੋ ਤੁਸੀਂ ਜਾਂ ਮੋਟੇ ਸੋ ਜਾਂ ਬਚਪਨ 'ਚ ਵੀ ਸੀ ਬੋਡੀ ਇਸ ਤਰ੍ਹਾਂ ਹੀ ਸੀ? ਅੱਛਾ, ਗੇਮਾਂ ਕਿਹੜੀਆਂ ਪਸੰਦ ਸਨ ਬਚਪਨ 'ਚ, ਕੀ ਗੇਮ ਖੇਡਦੇ ਹੁੰਦੇ ਸੀ? ਬਚਪਨ 'ਚ ਅਸੀਂ ਗੁੱਲੀ ਡੰਡਾ ਬਹੁਤ ਖੇਡਿਆ। ਅੱਛਾ, ਫਿਰ ਬਾਂਦਰ ਕਿੱਲਾ, ਹਾਂ, ਸ਼ੱਕਰ ਭੁੱਜੀ ਖੇਲੀ। ਉਹ ਬਾਂਦਰ ਕਿੱਲੇ ਤਾਂ ਸੁਣਿਆ ਜੁੱਤੀਆਂ ਬੜੀਆਂ ਚੱਲਦੀ ਹੈ। ਹਾਂਜੀ, ਜੁੱਤੀਆਂ ਅਸੀਂ ਲੱਭ ਕੇ ਲਿਆਉਂਦੇ ਸਾਂ, ਕਿਉਂਕਿ ਉਹ ਛੱਪੜਾਂ ਛੁੱਪੜਾਂ 'ਚੋਂ ਕੱਢ ਲੈਣੀਆਂ, ਉੱਤੇ ਤੈਰ ਰਹੀਆਂ ਹੁੰਦੀਆਂ ਸੀ, ਉਹ ਕੱਢ ਲੈਣੀਆਂ ਧੋ ਧੋ ਕੇ, ਅਤੇ ਉਹ ਫਿਰ ਅਸੀਂ। ਸ਼ੱਕਰ ਭੁੱਜੀ ਕੀ ਗੇਮ ਹੈ? ਸ਼ੱਕਰ ਭੁੱਜੀ ਹੁੰਦਾ ਵਾ ਕਿ ਇਹ ਕੰਧ ਦੇ ਨਾਲ ਦੋ ਹੱਥ ਲਾ ਕੇ ਨਾ, ਅਤੇ ਦੂਰੋਂ ਆ ਕੇ ਦੌੜ ਕੇ ਉਹਦੇ ਉੱਤੇ ਚੜ੍ਹਨਾ,
ਉਹ ਮੁੰਡਿਆਂ ਦੀ ਲੈਣ ਲੱਗੀ ਹੁੰਦੀ ਸੀ ਉਹ ਜਿਹੜਾ ਡਿੱਗ ਪੈਂਦਾ ਸੀ ਨਾ ਉੱਤੋਂ ਉਹ ਫਿਰ ਉਹਨਾਂ ਦੀ ਵਾਰੀ ਤੁਸੀਂ ਲੱਗੋ ਹੁਣ ਅੱਛਾ ਤੁਸੀਂ ਨਹੀਂ ਇਹ ਖੇਡੀ ਨਹੀਂ ਖੇਡੀ ਅਸੀਂ ਉਹਨੂੰ ਕਹਿੰਦੇ ਸਾਂ ਪਤਾ ਨਹੀਂ ਘੋੜੀ ਟੱਪਣਗੇ ਕੀ ਇੰਜ ਵੀ ਵਾਂਝੂ ਖੇਡਿਆ ਤੁਸੀਂ ਵਾਂਝੂ ਵਾਂਝੂ ਹੋ ਸਕਦਾ ਗੇਮ ਦਾ ਨਾਮ ਕੋਈ ਨਹੀਂ ਵਾਂਝੂ ਡਰੈਗ ਹੁੰਦੀ ਸੀਗੀ ਇੰਜ ਕਰਕੇ ਡੱਬੇ ਪਾਏ ਨੇ ਅਤੇ ਇਹਦੇ 'ਚ ਮੁੰਡੇ ਖਲੋਤੇ ਨੇ ਅਤੇ ਜਿਹੜੀ ਟੀਮ ਵਾਰੀ ਲੈ ਰਹੀ ਨਾ ਉਹਨਾਂ ਨੇ ਇੱਥੋਂ ਲੰਘਣਾ ਅੱਛਾ ਉਹਨਾਂ ਨੇ ਉਹਨੂੰ ਹੱਥ ਟੱਚ ਕਰਨਾ ਅੱਛਾ ਉਹ ਵੀ ਬੜੀ ਅੱਛੀ ਸੀ ਫਿਰ ਲੁਕਣ ਮੀਟੀ ਖੇਡ ਲੁਕਣ ਮੀਟੀ ਫਿਰ ਕੋਕਲਾ ਛਪਾਕੀ ਜੁਮੇਰਾਤ ਖੇਲੀ ਹੈ ਤੁਸੀਂ ਜਦੋਂ ਤੁਸੀਂ ਲੁਕਣ ਮੀਟੀ ਖੇਡਦੇ ਸੀ ਜੀ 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 ਅੱਛਾ ਲੁਕਣ ਮੀਟੀ 'ਚ ਕੀ ਲੁਕਾਉਂਦੇ ਫਿਰਦੇ ਸੀ ਤੁਸੀਂ ਨਹੀਂ ਆਪਣੇ ਆਪ ਨੂੰ ਲੁਕਾਈਦਾ ਸੀਗਾ ਹੋਰ ਅਸੀਂ ਕਿੱਥੇ ਤੇ ਅੱਛਾ ਚਲੋ ਲੁਕਣ ਮੀਟੀ ਹੈ ਕਿ ਤੁਸੀਂ ਲੁਕੇ ਹੋ ਜਿਹੜਾ ਦੂਸਰਾ ਆਇਆ ਉਹ ਲੱਭ ਰਿਹਾ ਠੀਕ ਫਿਰ ਜਿੱਥੇ ਉਹਨੂੰ ਦੱਸ ਪੈਣੀ ਕਿ ਇੱਧਰ ਨੂੰ ਅਤੇ ਉਹਨੇ ਫਿਰ ਉਹਨਾਂ ਨੂੰ ਹੱਥ ਲਾਉਣਾ ਹੈ ਅਤੇ ਫਿਰ ਉਹਨਾਂ ਨੇ ਲੁਕਣਾ ਉਹਨਾਂ ਨੇ ਲੱਭਣਾ ਸਕੂਲ ਜਾਣ ਲੱਗੇ ਬਰਫ਼ ਪਾਣੀ ਵੀ ਖੇਲੀਦਾ ਸੀ ਹਾਂ ਬਰਫ਼ ਪਾਣੀ ਵੀ ਖੇਲਦੇ ਬਿਲਕੁਲ ਠੀਕ ਇਹ ਇਲ ਕਾਂਗੜਾ ਵੀ ਖੇਡਦੇ ਇਲ ਕਾਂਗੜਾ ਖੇਲਿਆ ਤੁਸੀਂ ਨਹੀਂ ਉਹ ਨਹੀਂ ਇਹ ਲੱਥਲ ਉਹਨਾਂ ਇੰਝ ਕਰਕੇ ਸੋਟੀ ਸੁੱਟੀ ਦੀ ਸੀ ਉਹ ਚੁੱਕਣ ਜਾਂਦਾ ਸੀ ਤੁਸੀਂ ਉਹਦੇ ਦਰਖਤ 'ਤੇ ਚੜ ਜਾਣਾ ਅਗਰ ਨਹੀਂ ਚੜੇ ਤਾਂ ਤੁਹਾਨੂੰ ਉਹਨਾਂ ਨੇ ਫੜ ਲੈਣਾ ਉੱਚੀ ਜਗ੍ਹਾ 'ਤੇ ਨਾ ਚੜੇ ਅਸੀਂ ਊਂਚ ਨੀਚ ਉਹਨੂੰ ਕਹਿੰਦੇ ਹਾਂਜੀ ਫਿਰ ਪਿੱਠੂ ਗੋਲ ਗਰਮ ਬਹੁਤ ਖੇਲੇ ਪਿੱਠੂ ਗੋਲ ਗਰਮ ਉਹ ਬਹੁਤ ਜ਼ੋਰ ਦੀ ਗੇਂਦ ਵੱਜਦੀ ਹੁੰਦੀ ਠੀਕ ਉਹ ਪਿਲ ਗੋਲੀਆਂ ਪਿਲ ਗੋਲੀ ਖਰੋਟ ਲਾਟੂ ਬੜੇ ਚਲਾਏ ਨੇ ਲਾਟੂ ਬੜੇ ਚਲਾਏ ਉਹ ਰੱਸੀ ਪਾ ਕੇ ਨੇ ਅੱਜ ਕਰਕੇ ਲਾਟੂ ਪਤੰਗਬਾਜ਼ੀ ਪਤੰਗਬਾਜ਼ੀ ਤਾਂ ਐਡਾ ਸੀ ਕਿ ਮਾਂ ਪਿਓ ਤੰਗਬਾਜ਼ੀ ਸੀ ਮਤਲਬ ਜੁਮਾ ਤਾਂ ਸਾਡਾ ਰਹਿੰਦਾ ਹੀ ਛਾਤੇ ਸੀ ਛੋਟੇ ਹੁੰਦਿਆਂ ਅੱਛਾ ਤੁਸੀਂ ਜਿਹੜੇ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਪਹਿਲੇ ਕਿਹਨੂੰ ਪਤਾ ਲੱਗਿਆ ਕਿ ਤੁਹਾਨੂੰ ਐਕਟਿੰਗ ਦਾ ਸ਼ੌਕ ਹੈ ਜਾਂ ਮੁਹੱਲੇ 'ਚ ਕਿਸੇ ਦੋਸਤਾਂ ਨੂੰ ਪਤਾ ਲੱਗਿਆ ਨਹੀਂ ਮੈਂ ਆਪਣੇ ਵਾਲਦ ਸਾਹਿਬ ਨਾਲ ਨਾ ਮਤਲਬ ਸ਼ੁਰੂ ਤੋਂ ਹੀ ਅਸੀਂ ਉਹਨਾਂ ਦੇ ਨਾਲ ਮਿਹਨਤ ਮਜ਼ਦੂਰੀ ਕਰਨੀ ਮੇਰਾ 12-14 ਸਾਲ ਦਾ 12 ਸਾਲ ਦਾ ਹੋਵਾਂਗਾ ਮੈਂ ਆਪਣੇ ਵਾਲਦ ਨਾਲ ਜਾਣਾ ਉੱਥੇ ਜਿੱਥੇ ਮੇਰੇ ਵਾਲਦ ਸਾਹਿਬ ਕੰਮ ਕਰਦੇ ਸੀ ਉਹ ਨਾਲ ਹੀ ਸਕੂਲ ਸੀ ਉੱਥੇ ਮੈਂ ਪੜ੍ਹਦਾ ਸੀ ਪ੍ਰਾਇਮਰੀ ਤੱਕ ਸੀਗਾ ਅਤੇ ਉਹ ਮੈਂ ਪੜ੍ਹਿਆ ਇੰਨਾ ਹੈ ਨਹੀਂ ਅੱਛਾ ਉਹ ਫਿਰ ਮੈਂ ਦੌੜ ਜਾਣਾ ਸਕੂਲੋਂ ਨਹੀਂ ਦਿਲ ਨਹੀਂ ਲੱਗਾ ਪੜ੍ਹਾਈ ਦੇ ਵਿੱਚ ਨਾ ਅਤੇ ਅੱਜ ਬੜੀ ਸ਼ਰਮਿੰਦਗੀ ਵੀ ਹੁੰਦੀ ਕਿ ਯਾਰ ਐਜੂਕੇਸ਼ਨ ਬਹੁਤ ਅੱਛੀ ਚੀਜ਼ ਆ ਇਹ ਇਨਸਾਨ ਨੂੰ ਨਾ ਜ਼ਰੂਰੀ ਨਹੀਂ ਕਿ ਪੜ੍ਹ ਲਿਖ ਕੇ ਨੌਕਰੀ ਕਿਤੇ ਲੱਗਣੀ ਸਰਕਾਰੀ ਇਹ ਵੈਸੇ ਹੀ ਇਨਸਾਨ ਨੂੰ ਬੜਾ ਸ਼ੌਰ ਦਿੰਦੀ ਹੈ ਐਜੂਕੇਸ਼ਨ ਤਾਲੀਮ ਜਿਹੜੀ ਨਹੀਂ ਇਹਦੀ ਕੋਈ ਸ਼ੱਕ ਨਹੀਂ ਤੁਸੀਂ ਐਜੂਕੇਟਡ ਹੋ ਲੇਕਿਨ ਅਗਰ ਜੇ ਸੰਦਾ ਨਹੀਂ ਇਹਦੇ ਦਾ ਮਤਲਬ ਲੇਕਿਨ ਜਿਹੜੀ ਗੋਡ ਗਿਫਟ ਅੱਲਾਹ ਤਾਲਾ ਨੇ ਇੱਕ ਇਲਮ ਦਿੱਤਾ ਹੈ ਨਾ ਅਤੇ ਨਾਲੇ ਅੱਛੇ ਲੋਕਾਂ ਕੋਲ ਪੜ੍ਹੇ ਲਿਖੇ ਲੋਕਾਂ ਕੋਲ ਬਹਿ ਬਹਿ ਕੇ ਵੀ ਥੋੜ੍ਹਾ ਬਹੁਤਾ ਅੱਛਾ ਬਚਪਨ 'ਚ ਤੁਸੀਂ ਸ਼ਰਾਰਤੀ ਸੀ ਜਾਂ ਸਿੱਧੀ ਮੈਂ ਸ਼ਰਾਰਤੀ ਸੀ ਬਹੁਤ ਜ਼ਿਆਦਾ ਕੋਈ ਸ਼ਰਾਰਤੀ ਮੈਂ ਭਾਈ ਹਸਨ ਇੰਨਾ ਸ਼ਰਾਰਤੀ ਸੀਗਾ ਮੈਂ ਲੱਕੀ ਕਿਉਂ ਕਹਿੰਦੇ ਸੀ ਉਹ ਦੋਸਤ ਕਹਿੰਦੇ ਉਹ ਯਾਰ ਉਹਨੂੰ ਬੁਲਾਓ ਯਾਰ ਨਾਲ ਹੋਏਗਾ ਨਾ ਮਜ਼ਾ ਆਏਗਾ ਰਾਤ ਨੂੰ ਚੋਰੀ ਦਵਾਣੇ ਚੁੱਕ ਲੈਣੇ ਲੋਕਾਂ ਦੇ ਬਾਬਾ ਸੁੱਤਾ ਹੈ ਅੱਛਾ ਬਾਬੇ ਦੀ ਮੰਜੀ ਪੁੱਠੀ ਕਰ ਦੇਣੀ ਜਾਂ ਚੁੱਕ ਕੇ ਨਲਕੇ ਦੇ ਥੱਲੇ ਲਾ ਦੇਣੀ ਸੁਬਹਾ 4 ਵਜੇ ਨਲਕਾ ਹੋਣਾ ਉਹ ਖੋਲ੍ਹ ਦੇਣਾ ਬਾਬੇ ਨੂੰ 4 ਵਜੇ ਸਾਨੂੰ ਸੁਬਹਾ ਗਾਲਾਂ ਕੱਢ ਰਿਹਾ ਅੱਛਾ ਇਹ ਇੰਟਰਟੇਨ ਹੁਣ ਖਤਮ ਹੋ ਗਈ ਨਾ ਪਹਿਲੇ ਤਾਂ ਹੁਣ ਤਾਂ ਇਹੋ ਜਿਹੀ ਹਰਕਤ ਕਰੋ ਅਗਲੇ ਉੱਦਾਂ ਹੀ ਪਰਚਾ ਕਰਾ ਦੇਣਗੇ ਜਾਂ ਉਸ ਦੌਰ ਦੇ ਵਿੱਚ ਨਾ ਕਲੀਨਾਂ ਦਾ ਕੰਮ ਬਹੁਤ ਅਰੂਜ ਤੇ ਸੀਗਾ ਇੱਕ ਇੰਡਸਟਰੀ ਸੀ ਕਲੀਨ ਬਾਫੀ ਦਾ ਤੁਸੀਂ ਇਹ ਦੌਰ ਦੇਖਿਆ ਜੀ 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 ਜ਼ਾਰਾ ਤੁਸੀਂ ਮੇਰੇ ਤੋਂ ਹੀ ਵੱਡੇ ਹੋ ਬਿਲਕੁਲ ਬਿਲਕੁਲ ਔਰ ਉਹ ਦੌਰ ਸੀ ਕਿ ਉਦੋਂ ਕਲੀਨ ਚੁੱਕੇ ਬਾਹਰ ਬੜੇ ਜਾਂਦੇ ਸਨ ਮੁਲਕੋਂ ਸਾਡੇ ਹੁਣ ਵੀ ਜਾਂਦੇ ਨੇ ਉਦੋਂ ਹੈਂਡ ਮੇਕਿੰਗ ਵਾਲੇ ਕਲੀਨ ਜਿਹੜੇ ਤਕਰੀਬਨ ਉਦੋਂ ਇਹ ਹੁੰਦਾ ਸੀ ਕਿ ਉਹ ਬੱਚੇ ਜਿਹੜੇ ਕਲੀਨਾਂ ਦੇ ਸੀ ਨਾ ਮਾਂ ਬਾਪ ਨੇ ਐਡਵਾਂਸ ਹੀ ਇੰਨਾ ਲਿਆ ਹੁੰਦਾ ਸੀ 1000-2000 ਬੜੀ ਚੀਜ਼ ਹੁੰਦੀ ਸੀ ਐਡਵਾਂਸ ਲੈ ਕੇ ਸਮਝੋ ਕਿ ਬੱਚਾ ਉੱਥੇ ਨਾ ਉਦੋਂ ਭੰਡ ਜਿਗ ਜੁਗਤ ਵੀ ਕਰਦੇ ਹੁੰਦੇ ਸੀ ਕਹਿੰਦਾ ਦੁੱਧ ਲੈ ਗਏ ਪੀਪਿਆਂ ਵਾਲੇ ਕਹਿੰਦਾ ਬੱਚੇ ਲੈ ਗਏ ਗਲੀਚਿਆਂ ਵਾਲੇ ਗਲੀਚੇ ਕਹਿੰਦੇ ਗਲੀਚਾ ਹੀ ਕਹਿੰਦੇ ਸਨ ਉਹਨੂੰ ਤੇ ਉੱਥੇ ਮੈਨੂੰ ਭੇਜ ਦਿੱਤਾ ਮੇਰੀ ਅੰਮੀ ਨੇ ਕਿ ਤੂੰ ਇੱਥੇ ਵਾਰਾ ਕਰਦੀ ਨਾ ਭਾਏ ਨੂੰ ਵੀ ਨਾਲ ਲੈ ਜਾ ਕਰ ਅੱਛਾ ਉੱਥੇ ਹੌਲੀ ਹੌਲੀ ਮੈਨੂੰ ਫੱਦਾ ਲਾਉਣਾ ਆ ਗਿਆ ਫਿਰ ਕੰਮ ਆ ਗਿਆ ਮੈਨੂੰ ਫਿਰ ਮੇਰੀ ਉਹਨਾਂ ਨੇ ਦਿਹਾੜੀ ਲਾਤੀ ਰੁਪਈਆ ਕੇ ਰੁਪਈਆ ਦਿਹਾੜੀ ਲਾਈ ਉਹਨਾਂ ਨੇ ਉਹ ਘਰਦਿਆਂ ਨੂੰ ਫਿਰ ਇਹ ਕਿ ਚਲੋ ਇਹ ਵੀ ਕੰਮ ਕਰਨ ਲੱਗ ਪਿਆ ਉਹ ਫਿਰ ਮੈਂ 7-8 ਸਾਲ ਕਲੀਨਾਂ ਦਾ ਕੰਮ ਕੀਤਾ ਉੱਥੋਂ ਮੈਨੂੰ ਸ਼ੌਰ ਪਿਆ ਐਕਟਿੰਗ ਦਾ ਅੰਦਰ ਤਾਂ ਹੈ ਸੀ ਇੱਕ ਚੀਜ਼ ਸੀ ਫਿਰ ਭੱਟੀ ਸਾਹਿਬ ਦੀਆਂ ਫਿਲਮਾਂ ਦੇਖਣੀਆਂ ਫਿਰ ਉਦੋਂ ਰੇਡੀਓ ਦੇ ਉੱਤੇ ਸਟੋਰੀ ਚੱਲਦੀ ਹੁੰਦੀ ਸੀ ਜਿਹੜੀ ਨਵੀਂ ਫਿਲਮ ਆਉਣੀ ਕਿ ਅੱਜ ਹੀ ਦੇਖੋ ਸ਼ਬਨਮ ਸ਼ਹਿਰ ਵਿੱਚ ਲਾਹੌਰ ਤੋਂ ਇਲਾਵਾ ਪਿੰਡੀ ਇਸਲਾਮਾਬਾਦ ਇਹੋ ਜਿਹੇ ਸ਼ਹਿਰ ਕਹਿੰਦੇ ਸੀ ਅੱਛਾ ਸਲੀਮ ਸਾਹਿਬ ਇਹ ਦੱਸੋ ਕਿ ਤੁਸੀਂ ਗਲੀਚਿਆਂ ਦੇ ਕੰਮ ਤੱਕ ਗਲੀਚਿਆਂ ਦਾ ਕੰਮ ਮੈਂ 8 ਸਾਲ ਕੀਤਾ ਜੀ 8 ਸਾਲ ਪਹਿਲੇ ਮੈਂ ਕਾਰੀਗਰ ਹੋ ਗਿਆ ਇਸ ਕੰਮ ਦਾ ਫਿਰ ਮੈਂ ਆਪਣੇ 2 ਭਾਈਆਂ ਨੂੰ ਹੋਰ ਕੰਮ ਸਿਖਾਇਆ ਅੱਛਾ ਅਤੇ ਉਹ ਵੀ ਕਰਦੇ ਰਹੇ ਫਿਰ ਮੇਰਾ ਇਸ ਕੰਮ 'ਤੇ ਦਿਲ ਨਹੀਂ ਸੀ ਲੱਗਦਾ ਕਦੀ ਲੱਗਣਾ ਹੀ ਨਹੀਂ ਸੀ ਨਾ ਪੜ੍ਹਾਈ 'ਚ ਨਾ ਇਸ ਕੰਮ 'ਚ ਫਿਰ ਮੁਹੱਲੇ ਦੇ ਵਿੱਚ ਕੋਈ ਸ਼ਾਦੀ ਵਿਆਹ ਹੋਣੀ ਨਾ ਉਦੋਂ ਉਸ ਕਿਸੇ ਦੀ ਧੀ ਭੈਣ ਦੀ ਸ਼ਾਦੀ ਹੁੰਦੀ ਅਤੇ ਸਭ ਲੋਕ ਸਮਝਦੇ ਕਿ ਸਾਡੀ ਧੀ ਭੈਣ ਦਾ ਹੀ ਵਿਆਹ ਹੈ ਸਭ ਲੋਕ ਉਹਨਾਂ ਨੂੰ
ਜਿਸ ਤਰ੍ਹਾਂ ਵੀ ਹੁੰਦਾ ਸੀ ਮੈਨੇਜ ਕਰਦੇ ਸਨ, ਉਹਨਾਂ ਦੀ ਮਦਦ ਕਰਦੇ ਸਨ, ਇੱਕ ਦੂਸਰੇ ਲਈ ਆਸਾਨੀਆਂ ਪੈਦਾ ਕਰਦੇ ਸਨ, ਅਤੇ ਅਸੀਂ ਇੰਟਰਟੇਨ ਕਰਦੇ ਸਾਂ ਉਦੋਂ ਵੀ ਸ਼ਾਦੀਆਂ ਵਿਆਹਾਂ 'ਤੇ ਮਾਵਾਂ ਭੈਣਾਂ 'ਚ ਦੇ ਵਿੱਚ ਜਾ ਕੇ, ਕਿ ਸਾਡੀਆਂ ਮਾਵਾਂ ਭੈਣਾਂ ਵੀ ਬੈਠੀਆਂ, ਅਤੇ ਉਦੋਂ ਬੜੇ ਗਾਣੇ ਆ ਚੱਲਦੇ ਹੁੰਦੇ ਸੀ, ਬਾਬਾ ਵੇ ਕਲਾਮ ਰੋੜ ਦੀ ਨਿਕੀਏ ਲਾ ਦੇ ਜ਼ੋਰ, ਹੈ ਨਾ ਇਹ ਗਾਣੇ, ਇੱਕ ਨੇ ਬਾਬਾ ਬਣ ਜਾਣਾ, ਮੈਂ ਬਾਬਾ ਬਣ ਜਾਣਾ, ਇੱਕ ਨੇ ਕੁੜੀ ਬਣ ਜਾਣਾ, ਅੱਛਾ ਫਿਰ ਉਹ ਗਾਣਾ ਹੁੰਦਾ ਸੀ ਪਾਂਡੇ ਕਲੀ ਕਰਾ ਲਓ ਪਾਂਡੇ, ਅਤੇ ਮੈਂ ਭਾਂਡੇ ਮੈਂ ਉਹ ਪੂਰਾ ਗੈਟਅਪ ਕਰਨਾ, ਗੈਟਅਪ ਕਰਨਾ, ਅੱਛਾ ਵੈਰੀ ਗੁੱਡ, ਫਿਰ ਕੁੜੀ ਨੇ ਪਾਈ ਵੇ ਕਲੀ ਵਾਲਿਆ ਮੇਰੀ ਕੌਲੀ ਕਲੀ ਕਰ, ਮੈਨੂੰ ਅੱਜ ਵੀ ਯਾਦ ਹੈ ਐਕਟ ਕਰਨਾ ਪੂਰਾ, ਅਤੇ ਲੋਕਾਂ ਨੇ ਕਹਿਣਾ ਹੱਸ ਹੱਸ ਮਰ ਜਾਣਾ ਕਿ ਯਾਰ ਵਾਕਈ ਯਾਰ, ਫਿਰ ਮੇਰਾ ਇੱਕ ਦੋਸਤ ਹੁੰਦਾ ਸੀ ਖਾਲਦ, ਅੱਲਾਹ ਦਾ ਜਨਤਾ 'ਚ ਘਰ ਕਰੇ, ਉਹਨੇ ਜੁਮੇਰਾਤ ਦੇ ਜੁਮੇਰਾ ਨਾ ਦੇਖ ਦੇਣੀ, ਉਹ ਸੌਖਾ ਸੀ, ਅਤੇ ਉਦੋਂ ਉਹਨੇ ਨਾ ਸ਼ਰਾਰਤ ਨਾਲ ਜੁਮੇਰਾਤ ਨੂੰ ਦੇਖ ਲਾਣੀ, ਅਤੇ ਉਹ ਮੁਹੱਲੇ ਦੇ ਬੱਚੇ ਕੌਲੀਆਂ ਕੋ ਮਾਈਆਂ ਵੀ ਲੈ ਕੇ ਬੈਠੇ ਨੇ, ਅਤੇ ਉਹਨੇ ਕਿਹਾ ਮੈਂ ਚੌਲ ਵੰਡਾਂਗਾ, ਲੇਕਿਨ ਉਸ ਤੋਂ ਪਹਿਲੇ ਲੱਕੀ ਸਾਹਿਬ ਤੁਹਾਡੇ ਨਾਲ ਖਿਤਾਬ ਕਰਨਗੇ। ਅੱਛਾ ਲੱਕੀ ਸਾਹਿਬ, ਮੈਂ ਜਨਾਹ ਕੈਬ ਪਾਉਣਾ ਇੰਜ ਕਰਕੇ ਨਾ, ਅਤੇ ਮੈਂ ਉੱਥੇ ਜਾਣਾ ਵਾਸਕਟ ਜੀ ਪਾ ਕੇ ਨਾ ਉਹਦੀ, ਇਹ ਮੱਲੇ ਵਾਲਿਓ ਅੱਜ ਦੇਖੋ ਸਾਡਾ ਮੱਲਾ ਤਰੱਕੀ ਨਹੀਂ ਕਰ ਰਿਹਾ, ਇਹ ਇੰਨੇ ਬੱਚੇ ਕਿਸ ਮਕਸਦ ਵਾਸਤੇ ਪੈਦਾ ਕਰ ਰਹੇ, ਇਹੋ ਜਿਹੀਆਂ ਗੱਲਾਂ ਕਰਨੀਆਂ, ਅਗਰ ਤੁਸੀਂ ਖੁਸ਼ਹਾਲੀ ਚਾਹੁੰਦੇ ਤਾਂ ਬੱਚੇ ਘਟਾਓ, ਅਸੀਂ ਦੇਖਾਂ ਵਧਾਵਾਂਗੇ। ਅੱਛਾ ਇਹਦੇ ਵਿੱਚ ਹੁਣ ਤੱਕ ਦੀ ਲਾਈਫ ਦੇ ਬਚਪਨ ਦੇ ਵਿੱਚ ਉਹ ਗੱਲ ਨਹੀਂ ਨਜ਼ਰ ਅਜੇ ਤੱਕ ਆਈ, ਡਿਸਕਸ ਨਹੀਂ ਹੋਈ, ਪਹਿਲਾਂ ਪਿਆਰ ਕਿਹਦੇ ਨਾਲ ਹੋਇਆ, ਮੁਹੱਲੇ 'ਚ ਜਿਵੇਂ ਹੁੰਦਾ ਹੈ ਜਾਂ ਸਕੂਲ 'ਚ ਹੁੰਦਾ ਜਾਂ ਕਿੱਧਰੇ ਵੀ ਰਿਸ਼ਤੇਦਾਰਾਂ 'ਚ ਹੁੰਦਾ? ਨਹੀਂ, ਉਦੋਂ ਕੋਈ ਅੱਲਾ ਮਾਫ਼ੀ ਦੇਵੇ ਐਡੀ ਖੁਸ਼ਹਾਲੀ ਵੀ ਨਹੀਂ, ਕੋਈ ਖੂਬਸੂਰਤੀ ਵੀ ਨਹੀਂ ਸੀ ਐਡੀ, ਉਦੋਂ ਇਹ ਹੁੰਦਾ ਸੀ ਜ਼ਾਹਰ ਹੈ ਵੀ ਇਹ ਕੁੜੀ ਹੈ ਅਤੇ ਇਹ ਮੁੰਡਾ ਹੈ, ਅਤੇ ਇੰਨਾ ਨਹੀਂ ਸੀ ਮਾਇੰਡ 'ਚ ਕਿ ਇਸ਼ਕ ਵੀ ਕਰਨਾ, ਕਿਸੇ ਨੂੰ ਪਿਆਰ ਵੀ ਕਰਨਾ, ਲੇਕਿਨ ਉਹ ਸਕੂਲ ਦੀਆਂ ਕੁੜੀਆਂ ਲੰਘਦੀਆਂ ਲੂੰਘਦੀਆਂ ਬੰਦਾ ਐਵੇਂ ਮੋੜਾਂ 'ਤੇ ਖਲੋਤੇ ਹੀ ਹੁੰਦੇ ਸੀ ਨਾ, ਅਤੇ ਉਹ ਵੀ ਉਹ ਤੀਜੇ ਕੁ ਦਿਨ ਮੁੰਡੇ ਨੇ ਉਹ ਚੱਲ ਤੂੰ ਕੀ ਇੱਥੇ ਖਲੋਤਾ ਰਹਿਣਾ 24 ਘੰਟੇ, ਉਦੋਂ ਗਲੀਆਂ ਮੁਹੱਲਿਆਂ 'ਚ ਇੰਨੀ ਸੀ ਨਾ ਫਿਰਦਿਆਂ ਫਿਰਦਾ ਵੀ ਕਿਤੇ ਨਜ਼ਰ ਹੀ ਪੈ ਜਾਵੇ। ਨਹੀਂ, ਕਦੀ ਐਸਾ ਹੁੰਦਾ ਸੀ ਕਿ ਵੀ ਬਹੁਤ ਉਹ ਚਲੋ ਪਿਆਰ ਮੁਹੱਬਤ ਨਹੀਂ ਤਾਂ ਅੱਛੀ ਲੱਗਦੀ ਹੈ ਜਾਂ ਦਿਲ ਕਰ ਰਿਹਾ ਕਿ ਯਾਰ ਇਹਦੇ ਨਾਲ ਮੇਰੀ ਕੋਈ ਦੋਸਤੀ ਹੋਵੇ, ਸਲਾਮ ਦੁਆ ਹੋਵੇ? ਹਾਂ, ਉਸ ਦੌਰ 'ਚ ਹੈ ਸੀਗਾ, ਅੰਦਰ ਇੱਕ ਭੂੰਡ ਹੁੰਦਾ ਨਾ ਬੰਦੇ, ਅਤੇ ਉਹ ਭੂੰਡੀ ਤਾਂ ਕਰਦੇ ਹੁੰਦੇ ਸੀ, ਉਹ ਸਾਡੇ ਸਾਹਮਣੇ ਸੀ, ਸਾਡੇ ਹਮਸਾਏ ਸੀਗੇ, ਅਤੇ ਲੇਕਿਨ ਉਦੋਂ ਖੌਫ ਬਹੁਤ ਹੁੰਦਾ ਸੀ, ਡਰ ਬਹੁਤ ਹੁੰਦਾ ਸੀ, ਉਦੋਂ ਜਿਹੜੀ ਉਹ ਬੰਦਾ ਕੁੜੀ ਨੂੰ ਇੰਝ ਨਹੀਂ ਸੀ ਕਰ ਸਕਦਾ, ਦੂਰੋਂ ਦੂਰੋਂ ਹੀ ਹੁੰਦਾ ਸੀਗਾ ਇੱਕ ਚਾਹਤ ਪਿਆਰ ਮੁਹੱਬਤ, ਰੋੜੇ ਰੁੱਕਾ ਫੜਿਆ ਜਾਣਾ ਤੇ ਉਹ ਬਿਸਤੀ ਹੋਣੀ, ਚਪੇੜਾਂ ਪੈਣੀਆਂ। ਅੱਛਾ ਚਲੋ, ਇਹ ਇਸ ਤਰ੍ਹਾਂ ਹੀ ਰਿਹਾ, ਕੋਈ ਇਸ ਤਰ੍ਹਾਂ ਹੀ ਰਿਹਾ। ਫਿਰ ਅਸੀਂ ਸ਼ਾਦੀ 'ਤੇ ਜਾਣਾ ਦੋਸਤਾਂ ਦੀ, ਉਹਨੇ ਕਿਹਾ ਯਾਰ ਲੱਕੀ ਨੂੰ ਲੈ ਕੇ ਚੱਲਾਂਗੇ, ਮਜ਼ਾ ਆਏਗਾ ਉੱਥੇ, ਕਿਉਂਕਿ ਉਹ ਵੀ ਇੱਕ ਇੰਟਰਟੇਨਮੈਂਟ ਹੁੰਦੀ, ਵਿਆਹ ਵੀ ਦੋਸਤਾਂ ਦੀ ਯਾਦਾਂ, ਉੱਥੇ ਭੰਡ ਆ ਜਾਣੇ ਅਤੇ ਯਕੀਨ ਕਰੋ ਕਿ ਭੰਡ ਬਹਿ ਜਾਣੇ ਅਤੇ ਅਸੀਂ ਯੋਗਤਾ ਕਰਨ ਲੈ, ਅਸੀਂ ਉਹਨਾਂ ਦਾ ਚਮੋਟਾ ਵੀ ਫੜ ਲੈਣਾ। ਅੱਛਾ, ਅਤੇ ਜਿਹੜੇ ਪੈਸੇ ਹੋਣੇ ਉਹ ਵੀ ਉਹਨਾਂ ਨੂੰ ਦੇ ਦੇਣੇ ਕਿ ਯਾਰ ਇਹ ਤੁਹਾਡਾ ਹੱਕ ਹੈਗਾ, ਠੀਕ ਹੈ ਕਿ ਇਹ ਸਾਡਾ ਨਹੀਂ, ਚਲੋ। ਲੇਕਿਨ ਉਹ ਇੱਕ ਦੋ ਜਗ੍ਹਾ 'ਤੇ ਫਿਰ ਅਸੀਂ ਗਏ ਅਤੇ ਭੰਡ ਬੜੇ 'ਤੇ ਅੱਗੇ ਸੀ, ਉਹ ਫਿਰ ਬੈਠੇ ਹੋਏ ਆ ਹਰਾਮ ਦੇ, ਉਹ ਭਾਈ ਜੁਗਤ ਬੁਜੁਗਤ ਨਾ ਕਰਨਾ, ਸਾਨੂੰ ਆਪਣਾ ਕੰਮ ਕਰਨ ਦਿਓ, ਤੁਸੀਂ ਮਰੇ ਹਰ ਵਿਆਹ 'ਤੇ ਸਾਡੇ ਤੋਂ ਪਹਿਲੇ ਆਏ ਹੁੰਦੇ। ਅੱਛਾ, ਕਦੀ ਆਪਾਂ ਜੀ ਦੇ ਪੈਸੇ ਜੇਬ 'ਚੋਂ ਕੱਢ ਕੇ ਫਿਲਮ ਵੇਖੀ ਹੋਵੇ ਜਾਂ ਕੋਈ ਚੀਜ਼ ਲਈ ਹੋਵੇ ਸੁੱਤੇ ਪਏ ਨੇ ਤਾਂ ਜੇਬ 'ਚੋਂ ਕੱਢ ਲਏ ਪੈਸੇ? ਕੱਢੇ ਕਈ ਵਾਰੀ ਕੱਢੇ। ਅੱਛਾ, ਕਈ ਵਾਰੀ ਮੈਂ, ਮੇਰੇ ਵਾਲਦ ਸਾਹਿਬ ਨਾ ਸੁਬਹਾ ਸੁਬਹਾ ਉਹ ਵੇਚਦੇ ਹੁੰਦੇ ਸਨ ਰਸ, ਬੰਦ, ਕੇਕ, ਹੈ ਨਾ, ਸਿਰ 'ਤੇ ਰੱਖ ਕੇ ਨਾ, ਉੱਥੇ ਸਾਡੇ ਮੰਡੀ ਲੱਗਦੀ ਸੀ, ਮਾਲ ਮੰਡੀ ਬੜੀਆਂ ਮਸ਼ਹੂਰ ਹੁੰਦੀਆਂ ਸੀ, ਉਹ ਕਾੜਾ ਮੰਡੀ ਲੱਗਦੀ ਸੀ, ਚੀਚਾ ਵਤਰੀ ਲੱਗਦੀ ਸੀ, ਫਿਰ ਆਰਫ ਵਾਲੇ ਬੜੀ ਵੱਡੀ ਮੰਡੀ ਲੱਗਦੀ ਸੀ, ਮਾਲ ਮੰਡੀ ਕਹਿੰਦੇ ਸੀ ਉਹਨੂੰ, ਬੈਂਸਾਂ ਦੀ ਮੰਡੀ ਨਹੀਂ ਹੁੰਦੀ ਜਿਹੜੀ, ਇਹ ਉਹ ਮੈਂ ਵੀ ਆਪਣੇ ਅੱਬੂ ਨਾਲ ਕੰਮ 'ਤੇ ਜਾਂਦਾ ਹੁੰਦਾ ਸੀ। ਅੱਛਾ, ਉਹ ਮੈਂ ਵੇਚਣੇ ਸੁਬਹਾ ਅਜ਼ਾਨਾ ਹੋਣੀ ਆ ਅਤੇ ਮੇਰੇ ਅੱਬੇ ਨੇ ਠਾ ਲੈਣਾ ਸੀ ਬੇਕਰੀ ਤੋਂ ਸਮਾਨ ਲੈਣਾ ਅਤੇ ਉਹ ਵੇਚਣਾ, ਜਦੋਂ ਦਿਨ ਦਾ ਚੜ੍ਹਾਅ ਹੋਣਾ ਤਾਂ ਸਾਡਾ ਸਮਾਨ ਵਿਕ ਜਾਂਦਾ ਹੁੰਦਾ ਸੀ, ਅਤੇ ਮੈਂ ਵਿੱਚੋਂ ਨਾ ਪੈਸੇ ਰੱਖ ਕੇ ਨਾ ਐਵੇਂ ਇੱਟ ਦੇ ਥੱਲੇ ਰੱਖ ਛੱਡਣੇ। ਅੱਛਾ, ਉਹ ਇੱਧਰ ਉੱਧਰ ਅੱਬੇ ਬੇ ਨੇ ਕਹਿੰਦਾ ਯਾਰ ਵਿੱਚ 3 ਰੁਪਈਏ ਨਹੀਂ ਰਲਦਾ, ਮੈਂ ਕਿਹਾ ਕੋ ਲੈ ਗਿਆ ਵੱਧ ਸਮਾਨ ਮੇਰੇ ਕੋਲੋਂ। ਅੱਛਾ, ਅਤੇ ਉਹ ਫਿਰ ਵਿੱਚੋਂ ਕੱਢ ਕੇ ਨਾ ਅਤੇ ਜੁੰਮੇ ਵਾਲੇ ਦਿਨ ਫਿਲਮ ਫੁਲਮ ਵੇਖਣੀ, ਐਂਟਰਟੇਨ ਵੀ। ਅਤੇ ਅੰਮੀ ਨਾਲ ਕਦੀ ਝੂਠ ਬੋਲ ਕੇ ਇੰਜੀ ਵਾਰਦਾਤ ਪਾਈ ਪੈਸੇ? ਅੰਮੀ ਨਾਲ ਕਈ ਵਾਰੀ, ਅੰਮੀ ਦਾ ਪਰੇ ਨੂੰ ਮੂੰਹ ਆ ਅਤੇ ਉਹ ਸਬਜ਼ੀ ਚੀਰਨ ਦੀ, ਅਤੇ ਮੈਂ ਉਦੋਂ ਦੁਪੱਟੇ ਨਾਲ ਪੈਸੇ ਪਾਉਂਦੀ, ਮੈਂ ਖੋਲ ਕੇ ਅਤੇ ਲੈ ਜਾਣੀਆਂ ਅਤੇ ਚਪੇੜਾਂ 'ਚ ਪਾਉਣਾ ਪਿਆ, ਫਿਰ ਮਾਂ ਬਾਪ ਆ ਉਹ ਪਿਆਰ ਕਰਦੇ ਨੇ, ਲੇਕਿਨ ਇਹੀ ਤਾਂ, ਲੇਕਿਨ ਜਿੱਦਾਂ ਜਿੱਦਾਂ ਫਿਰ ਇਨਸਾਨ ਨੂੰ ਸ਼ਾਊਰ ਆਉਂਦਾ ਨਾ, ਫਿਰ ਉਹ ਕਹਿੰਦਾ ਕਿ ਨਹੀਂ ਯਾਰ ਇਹ ਚੀਜ਼ਾਂ ਗਲਤ ਸਨ। ਠੀਕ, ਅੱਛਾ ਕੀ ਬਚਪਨ 'ਚ ਕੀ ਪਾਉਂਦੇ ਹੁੰਦੇ ਸੋ ਕੱਪੜੇ, ਪੈਂਟ ਸ਼ਰਟ ਜਾਂ ਨਿੱਕਰ ਸ਼ਰਟ ਜਾਂ ਕੀ? ਉਦੋਂ ਤੁਹਾਨੂੰ ਸ਼ੌਕ ਨਾ ਸੀ, ਕੁਛ ਵੀ ਨਹੀਂ ਸੀ ਪਾਉਂਦੇ, ਜੋ ਮਾਂ ਪਾ ਦਿੰਦੀ ਹੁੰਦੀ ਸੀ ਜ਼ਬਰਦਸਤੀ ਫੜ ਕੇ। ਠੀਕ ਹੈ, ਸਾਨੂੰ ਯਾਦ ਹੈਗਾ ਕਿ ਵਿਆਹ ਈਦ ਵਾਲੇ ਦਿਨ ਵੀ
ਨਿੱਕਰ ਤੇ ਬੂਸ਼ਰਟ ਸਾਡੀ ਅੰਮੀ ਸਿਲਾਈ ਕਰਕੇ ਆਪੇ ਹੀ ਘਰ ਕੱਪੜਾ ਲਿਆ ਕੇ ਸਾਨੂੰ ਪਾ ਦੇਣੀ ਤੇ ਜੁੱਤੀ ਉਹ ਲੈ ਕੇ ਦੇਣੀ ਕਿ ਈਦ ਵਾਲੇ ਦਿਨ ਲੋਕਾਂ ਨੇ ਪੈਰਾਂ 'ਚ ਪਾਈ ਤੇ ਮੈਂ ਹੱਥ 'ਚ ਫੜੀ ਫਿਰਦਾ ਉਹਨੇ ਪੈਰ ਹੀ ਵੱਢਤਾ ਸਾਰਾ ਪਾਣ ਲੱਗਣ ਵਾਲੀਆਂ ਜੁੱਤੀਆਂ ਹੁੰਦੀਆਂ ਸੀ ਉਦੋਂ ਠੀਕ ਯਕੀਨ ਕਰੋ ਹਾਂ ਬਿਲਕੁਲ ਸਹੀ ਹੈ ਇਸ ਲਈ ਫਲੀਟ ਬੂਟ ਮੈਂ ਵੀ ਖੁਸ਼ੀ ਨਾਲ ਪਾਉਂਦਾ ਹੁੰਦਾ ਸੋਚਦਾ ਨਰਮ ਹੁੰਦੇ ਸਾਨੂੰ ਜ਼ਰਾ ਅਤੇ ਅੱਛਾ ਤੁਸੀਂ ਬਚਪਨ ਦੇ ਵਿੱਚ ਕਿਸ ਤਰ੍ਹਾਂ ਸੌਣ ਦਾ ਕੀ ਪ੍ਰੋਸੈਸ ਹੁੰਦਾ ਸੀ ਕਿ ਛੋਟੇ ਜਦੋਂ ਹੁੰਦੇ ਸੋ ਅੰਮੀ ਨਾਲ ਸੌਂਦੇ ਲੜਾਈ ਹੁੰਦੀ ਹੁੰਦੀ ਸੀ ਅੱਬੇ ਤੋਂ ਕੀ ਅੱਬੇ ਨਾਲ ਮੈਂ ਅੱਬੇ ਨਾਲ ਮੈਂ ਸੌਣਾ ਦੂਜੇ ਨੇ ਕਿਹੜਾ ਮੈਂ ਸੌਣਾ ਅਤੇ ਅੱਬੇ ਨੇ ਕਹਿਣਾ ਯਾਰ ਖੁਦਾ ਦਾ ਖੌਫ ਕਰੋ ਯਾਰ ਮੇਰੇ ਅੱਬੇ ਦਾ ਸਟਾਈਲ ਬੜਾ ਅੱਛਾ ਉਹ ਯਾਰ ਖੁਦਾ ਦਾ ਉਹ ਬਾਪ ਦੇ ਜਿਸਮ 'ਚੋਂ ਨਾ ਇੱਕ ਜਿਹੜੀ ਖੁਸ਼ਬੂ ਆਉਂਦੀ ਸੀ ਨਾ ਉਹ ਮੈਨੂੰ ਅੱਜ ਵੀ ਯਾਦ ਹੈ ਉਹ ਤੁਹਾਡੇ ਡੀਐਨਏ 'ਚ ਹੁੰਦੀ ਹੈ ਨਾ ਅੱਲਾ ਦੀ ਕਸਮ ਉਹ ਤੁਹਾਨੂੰ ਯਾਦ ਕਦੀ ਭੁੱਲ ਨਹੀਂ ਸਕਦੇ ਅਸੀਂ ਛੱਤ 'ਤੇ ਸੌਂਦੇ ਹੁੰਦੇ ਸਾਂ ਮੈਨੂੰ ਯਾਦ ਆ ਕਿ ਤਾਰੇ ਦੇਖਣੇ ਚੰਦ ਦੇਖਣਾ ਅਤੇ ਐਂ ਜੁੱਤੇ ਨੂੰ ਮੂੰਹ ਉਹ ਵੀ ਇੱਕ ਐਡਮੋਸੀ ਅਸੀਂ ਖੁਦਾ ਦੀ ਜਿਹੜੀ ਕੁਦਰਤ ਉਹ ਨਜ਼ਰ ਆਉਂਦੀ ਸੀਗੀ ਹੁਣ ਤਾਂ ਜ਼ਿਆਦਾਤਰ ਲੋਕ ਕਮਰਿਆਂ 'ਚ ਹੀ ਬੰਦ ਹੋ ਗਏ ਆ ਆਬਾਦੀ ਇੰਨੀ ਹੋ ਗਈ ਨਾ ਬਿਲਕੁਲ ਹੁਣ ਛੱਤ 'ਤੇ ਸੌਂਦਾ ਹੀ ਨਹੀਂ ਕੋਈ ਵਿਚਾਰਾ ਅਗਲੇ ਕੋਈ ਸਵੇਰੇ ਚਪੇੜਾ ਹੀ ਨਾ ਮਾਰ ਜਾ ਅੱਛਾ ਤੇ ਉਦੋਂ ਹੁੰਦਾ ਸੀ ਜੋ ਕਿ ਬਾਥਰੂਮ ਵੀ ਕੋਈ ਹੁੰਦਾ ਸੀ ਇੱਕੋ ਇੱਕੋ ਉਦੋਂ ਬਾਥਰੂਮ ਭੈਣ ਭਰਾ ਜ਼ਿਆਦਾ ਹੋਣ ਅਤੇ ਫਿਰ ਇੱਕ ਟਾਈਮ ਉੱਠਣਾ ਕਰਨਾ ਅਤੇ ਉਹ ਹਾਜ਼ਰ ਸਾਰੇ ਉਦੋਂ ਇਹ ਰਿਵਾਜ਼ ਹੀ ਨਹੀਂ ਸੀ ਹੁੰਦਾ ਕਿ ਇੱਕੋ ਹੀ ਬਾਥਰੂਮ ਇੱਕ ਘਰ 'ਚ ਹੁੰਦਾ ਸੀ ਅਤੇ ਉਹ ਬਾਹਰ ਬੈਠੇ ਆ ਅਤੇ ਉਹ ਕੂੜਾ ਚੁੱਕਣ ਵਾਲੇ ਵੀ ਆਉਂਦੇ ਹੁੰਦੇ ਸੀ ਜ਼ਾਹਰ ਸਫਾਈ ਕਰਨ ਵਾਲੇ ਉਹ ਵੀ ਆਉਂਦੇ ਹੁੰਦੇ ਸਨ ਇਹ ਇੱਕ ਸਿਸਟਮ ਚੱਲਦਾ ਹੁੰਦਾ ਸੀ ਸਾਰਾ ਜ਼ਿਆਦਾਤਰ ਤਾਂ ਉਦੋਂ ਨਾਲੀਆਂ ਓਪਨ ਹੀ ਹੁੰਦੀਆਂ ਸੀ ਕੋਈ ਸ਼ਰਾਰਤ ਬਚਪਨ ਦੀ ਕੋਈ ਐਸੀ ਹੋਵੇ ਜਿੱਥੋਂ ਬਹੁਤ ਫੈਂਟੀ ਪਈ ਹੋਵੇ ਜਾਂ ਇਤਰਾਜ਼ ਬੜਾ ਵੱਡਾ ਆਇਆ ਹੋਵੇ ਮੁਹੱਲੇ 'ਚ ਸ਼ਰਾਰਤ ਇਹ ਸੀ ਕਿ ਸਾਡੇ ਉੱਥੇ ਘਰ ਤੋਂ ਥੋੜ੍ਹਾ ਜਿਹਾ ਦੂਰ ਸੜਕ ਸੀ ਮੇਨ ਉੱਥੋਂ ਗੰਨਿਆਂ ਦੀਆਂ ਟਰਾਲੀਆਂ ਲੰਘਦੀਆਂ ਹੁੰਦੀਆਂ ਸੀ ਅਸੀਂ ਗੰਨੇ ਬਹੁਤ ਖਿੱਚਦੇ ਹੁੰਦੇ ਸਾਂ ਅੱਛਾ ਅਤੇ ਮੂਲੀਆਂ ਖਿੱਚ ਲੈਣੀਆਂ ਉੱਤੋਂ ਬੰਦੇ ਨੇ ਬਹਿ ਕੇ ਗਾਲਾਂ ਕੱਢਣੀਆਂ ਟਰਾਲੀ ਤੋਂ ਅੱਛਾ ਅੱਛਾ ਮੈਨੂੰ ਇਹ ਸ਼ਿਕਾਇਤ ਘਰ ਤੱਕ ਨਹੀਂ ਪਹੁੰਚ ਸਕਦੀ ਨਹੀਂ ਨਹੀਂ ਪਹੁੰਚਦੀ ਸੀ ਪਹੁੰਚਦੀ ਸੀ ਬਾਬਾ ਕਹਿੰਦਾ ਆ ਭੈਣ ਮੁੰਡਾ ਤੇਰਾ ਟਰਾਲੀ ਥੱਲੇ ਆ ਜਾਣਾ ਉੱਥੇ ਗੰਨੇ ਖਿੱਚਣ ਦਿਆ ਹੀ ਅੱਛਾ ਆ ਲੈਂਦੇ ਕਹਿੰਦੀ ਅੱਜ ਉਹਨੂੰ ਠੀਕ ਹੈ ਅਤੇ ਅਸੀਂ ਫਿਰ ਟਾਇਰ ਬਾਲ ਕੇ ਨਾ ਅਤੇ ਆਸੇ ਪਾਸੇ ਬਹਿ ਕੇ ਗੰਨੇ ਚੂਪਣੇ ਅਤੇ ਸਾਨੂੰ ਇਹ ਨਹੀਂ ਪਤਾ ਕਿ ਟਾਇਰ ਦਾ ਜਿਹੜੇ ਕਾਲਕ ਆ ਸਾਡੇ ਮੂੰਹ 'ਤੇ ਪੈਂਦੇ ਹੀ ਆ ਉਹ ਘਰ ਜਦੋਂ ਜਾਣਾ ਅਤੇ ਭੂਤਨੇ ਆ ਗਏ ਅੱਛਾ ਤੁਸੀਂ ਇਹ ਦੱਸੋ ਕਿ ਵਾਲਿਦ ਸਾਹਿਬ ਪੁਤਲੀਆਂ ਦਾ ਤਮਾਸ਼ਾ ਬਹੁਤ ਦੇਖੇ ਮੈਂ ਪੁਤਲੀ ਤਮਾਸ਼ਾ ਦਾ ਪਹਿਲੇ ਤਮਾਸ਼ਾ ਇਹ ਨਕਲਾਂ ਹੁੰਦੀਆਂ ਬਹੁਤ ਮੈਂ ਦੇਖਦਾ ਹੁੰਦਾ ਸ਼ੌਕ ਨਾਲ ਪੁਤਲੀ ਤਮਾਸ਼ਾ ਹੁੰਦਾ ਹੁੰਦਾ ਸੀ ਉਦੋਂ ਰਾਤ ਨੂੰ ਮੰਜੀ ਖੜੀ ਕਰਕੇ ਅਤੇ ਉਹ ਐਜ ਕਰਕੇ ਨੱਚਣੀਆਂ ਪਾਟੇ ਖਾਂ ਵੀ ਹੋਣਾ ਉਹਦੇ 'ਚ ਅਤੇ ਮਾਮੇ ਖਾਂ ਵੀ ਹੋਣਾ ਸੱਪ ਇੱਕ ਜੋਗੀ ਸਾਰਾ ਫਿਰ ਨਕਲਾਂ ਹਾਂ ਔਰ ਪੁਤਲੀ ਤਮਾਸ਼ਾ ਹੁੰਦਾ ਸੀ ਕਿ ਜਦੋਂ ਜਿੱਥੇ ਪੁਤਲੀ ਤਮਾਸ਼ਾ ਰਾਤ ਨੂੰ ਦੋ ਤਿੰਨ ਦਿਨ ਪਹਿਲੇ ਪੁਤਲੀ ਟੰਗ ਪੁਤਲੀ ਦੇ ਜਾਂਦੇ ਸੀ ਘਰ 'ਚ ਦੇ ਜਾਂਦੇ ਸਨ ਕਿ ਉਹ ਟੰਗ ਦਿੰਦੇ ਸਨ ਕਿ ਵੀ ਇੱਥੇ ਫਲਾਂ ਦਿਨ ਨੂੰ ਹਾਂਜੀ ਲੋਕ ਪੁੱਛਦੇ ਸਨ ਅਤੇ ਉਹ ਕੈਂਚੀ ਛੁਰੀ ਲਾਉਣ ਵਾਲੇ ਵੀ ਮੱਲਿਆਂ 'ਚ ਆਉਂਦੇ ਹੁੰਦੇ ਸੀ ਹੁਣ ਨਹੀਂ ਬਿਲਕੁਲ ਫਿਰ ਨਕਲਾਂ ਬਹੁਤ ਸੁਣੀਆਂ ਅਸੀਂ ਫਿਰ ਮੇਲੇ ਬਹੁਤ ਦੇਖੇ ਮੈਂ ਅੱਛਾ ਸ਼ੇਰਗੜ੍ਹ ਦਾ ਮੇਲਾ ਸਾਡੇ ਲੱਗਦਾ ਸੀ ਠੀਕ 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 ਫਿਰ ਉੱਥੇ ਸਤਿਘਰਾ ਹੈਗਾ ਉੱਥੇ ਮੇਲਾ ਲੱਗਦਾ ਸੀ ਸਾਡਾ ਇੱਕ ਨਿਚੰਨੀ ਦੀ ਨਿਚੰਨੀ ਲੱਗਦਾ ਸੀ ਮੁਹੰਮਦ ਪਨਾਹ ਸਰਕਾਰ ਉੱਥੇ ਫਿਰ ਪਾਕ ਪਦਰੇ ਉਹ ਕਾੜੇ ਦੇ ਲਾਗੇ ਲਾਗੇ ਆਏ ਸੀ ਸਾਰੇ ਮੇਰਾ ਮਤਲਬ ਕਿ ਲਾਈਫ ਤੁਹਾਡਾ ਬਚਪਨ ਬੜਾ ਮਜ਼ੇਦਾਰ ਔਰ ਬਿਹਤਰੀਨ ਇੱਕ ਮੇਰਾ ਦੋਸਤ ਜਿਹੜਾ ਮੈਂ ਖਾਲਦ ਦੱਸਿਆ ਉਹ ਬੜਾ ਸ਼ਰਾਰਤੀ ਸੀ ਉਹਦੇ ਨਾਲ ਸਭ ਮੇਰਾ ਬੜਾ ਮੁਹੱਬਤ ਸੀ ਅੱਛਾ ਕਿ ਅਸੀਂ ਸਮਝੋ ਕਿ ਬਸ ਰਾਤ ਨੂੰ ਸੌਣਾ ਹੀ ਘਰ ਆ ਨਹੀਂ ਤਾਂ ਸਾਰਾ ਦਿਨ ਅਸੀਂ ਇਕੱਠੇ ਹੀ ਹਾਂ ਉਹ ਤੁਹਾਡੇ ਵਾਂਗੂ ਨਾ ਬੜਾ ਵੈਲ ਗ੍ਰੇਸ ਆਦਮੀ ਸੀਗਾ ਉਹਨੇ ਵਾਸਕਟ ਪਾ ਲੈਣੀ ਨਾ ਅਤੇ ਲੱਗਣਾ ਕੋਈ MPA ਆ ਅਤੇ ਉਹਨੇ ਜਦੋਂ ਮੇਲੇ 'ਚ ਜਾਣਾ ਨਾ ਕਹਿੰਦਾ ਤੂੰ ਨਾ ਮੌਤ ਦਾ ਖੂਹ ਜਿਹੜਾ ਨਾ ਤੂੰ ਚੜ੍ਹ ਜਾਣਾ ਉੱਤੇ ਟਿਕਟ ਤੋਂ ਬਗੈਰ ਹੀ ਅਗਰ ਉਹ ਤੈਨੂੰ ਕਹੇਗਾ ਨਾ ਕਿੱਧਰ ਤੂੰ ਕਹਿਣਾ ਜੀ ਉਹ ਭਾਈ ਸਾਹਿਬ ਹੋਣਾ ਤਾਂ ਮੈਂ ਇੰਝ ਹੀ ਕਰਨਾ ਉਹਨੇ ਮੈਨੂੰ ਡੱਕ ਲੈਣਾ ਮੇਰੀ ਤਾਂ ਸ਼ਕਲ ਹੀ ਨਹੀਂ ਹੈ ਉਹ ਕਿੱਧਰ ਮੈਂ ਕਿਹਾ ਸਰ ਉਹ ਜਿਹੜੇ ਨਹੀਂ ਬੈਠੇ ਉਹਨੇ ਇੰਝ ਕਿਹੜਾ ਦੂਰੋਂ ਹੀ ਕਿ ਜਾਣਦੇ ਅੱਛਾ ਉਹਨੂੰ ਵੀ ਨਹੀਂ ਸੀ ਪਤਾ ਵੀ ਇਹ ਕੌਣ ਆ ਕਿਉਂ ਕਹਿ ਰਿਹਾ ਮੈਨੂੰ ਹੁਣ ਠੀਕ ਹੈ ਸਰ ਠੀਕ ਹੈ ਅਤੇ ਦੋ ਮਿੰਟ ਬਾਅਦ ਉਹਨੇ ਵੀ ਮੇਰੇ ਸਾਹਮਣੇ ਉੱਤੇ ਆ ਜਾਣਾ ਅੱਛਾ ਜਦੋਂ ਇਸ ਬਚਪਨ 'ਚੋਂ ਗੁਜ਼ਰਦੇ ਗੁਜ਼ਰਦੇ ਤੁਸੀਂ ਫਨ ਦੀ ਵੀ ਨਾਲ ਖਿਦਮਤ ਹੁੰਦੀ ਰਹੀ ਵਿਆਹਾਂ ਸ਼ਾਦੀਆਂ 'ਤੇ ਪ੍ਰੋਫੈਸ਼ਨਲੀ ਉਹ ਫਨਕਾਰ ਨਾਲ ਨਾਲ ਅੰਦਰ ਚੱਲਦਾ ਰਿਹਾ ਨਾ ਉਹ ਤਾਂ ਵਿਆਹਾਂ 'ਤੇ ਸ਼ਾਦੀਆਂ 'ਤੇ ਤੁਸੀਂ ਇਸ ਲਈ ਕਦੀ ਕੁਛ ਬਣ ਕੇ ਕਦੀ ਬਾਬਾ ਬਣ ਕੇ ਲੇਕਿਨ ਇਹ ਅਸੀਂ ਨਹੀਂ ਸੋਚਿਆ ਕਿ ਬਸ ਮੈਂ ਫਿਲਮਾਂ 'ਚ ਆਵਾਂਗਾ ਜਾਂ ਮੈਂ ਡਰਾਮਿਆਂ 'ਚ ਕੰਮ ਉਹੀ ਮੈਂ ਪੁੱਛਣਾ ਚਾਹਦਾ ਕਿ ਇਹ ਸ਼ੁਰੂਆਤ ਕਿਸ ਤਰ੍ਹਾਂ ਹੋਈ ਪ੍ਰੋਫੈਸ਼ਨਲੀ ਤੁਸੀਂ ਡਰਾਮੇ 'ਚ ਪ੍ਰੋਫੈਸ਼ਨਲੀ ਇਹ ਹੈ ਕਿ ਫਿਰ ਅਸੀਂ ਡਰਾਮੇ ਸ਼ੁਰੂ ਦੇਖਣੇ ਕਰ ਦਿੱਤੇ ਅਮਾਨੁੱਲਾ ਸਾਹਿਬ ਦੇ ਅਮਾਨ ਸਾਹਿਬ ਦੇ ਡਰਾਮੇ ਉਦੋਂ ਬੜੇ ਵੀਡੀਓ 'ਤੇ ਆਉਂਦਾ ਹੁੰਦਾ ਸੀ ਬਿਲਕੁਲ ਅਤੇ ਲੋਕ ਬੜੇ ਸ਼ੌਕ ਨਾਲ ਲੈਣ ਜਾਂਦੇ ਸੀ VCR ਦੌਰ ਚੱਲ ਪਿਆ ਨਾ ਫਿਰ ਇਹ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਆਇਆ ਨਾ ਬੇਸ਼ੱਕ ਫਿਰ ਇੱਕ ਦੋ ਥੀਏਟਰ ਵੀ ਫੈਸਲਾਬਾਦ ਦੇਖੇ ਸੀ ਅਤੇ ਫਿਰ ਸਾਡੇ ਉਕਾੜੇ ਵੀ ਡਰਾਮੇ ਸ਼ੁਰੂ ਹੋ ਗਏ ਹੁਣ ਚੌਰੀ ਅਰਸ਼ਦ ਸਾਹਿਬ ਕਰਾਉਂਦੇ ਹੁੰਦੇ ਸੀ ਚੌਧਰੀ ਅਰਸ਼ਦ ਚਾਰ ਲਈਏ ਸਾਰੇ ਮੇਰੇ ਤੋਂ ਸੀਨੀਅਰ ਰਿਸ਼ਦਾ ਵਾਸੀ ਦਾਰੀ ਇਹ ਸਾਰੇ ਮੇਰੇ ਤੋਂ ਸੀਨੀਅਰ ਨੇ
ਤੇ ਮੈਂ ਉਦੋਂ ਨਾ ਹਾਲ 'ਚ ਬਹਿ ਕੇ ਜੁਗਤਾਂ ਕਰਨੀਆਂ ਬਲਦੀ ਹਾਲ 'ਚ ਡਰਾਮੇ ਲੱਗਦੇ ਸਨ ਬਿਲਕੁਲ ਤੇ ਉਹਦੇ 'ਚ ਤੁਸੀਂ ਵੀ ਮੇਰੇ ਨਾਲ ਡਰਾਮਾ ਕੀਤਾ ਇੱਕ ਡਰਾਮਾ ਤੇ ਇੱਕ ਦਿਨ ਬੰਦਾ ਕਹਿੰਦਾ ਯਾਰ ਤੂੰ ਐਡਾ ਤੂੰ ਸ਼ੋਹਾ ਤੇ ਇੱਥੇ ਆ ਕੇ ਕਰ ਲਾ ਤੇ ਮੈਂ ਉੱਥੇ ਚਲਾ ਗਿਆ ਉਹ ਮੁੰਡੇ ਨੇ ਖਲਾਇਆ ਭਰਦੀ ਚਲਾ ਗਿਆ ਵੀ ਚਲਾ ਗਿਆ ਉਹ ਫਿਰ ਬਾਅਦ 'ਚ ਪਤਾ ਲੱਗਾ ਇਹ ਤਾਂ ਫੌਲ ਹੈ ਯਾਰ ਬੜਾ ਵੱਡਾ ਫਿਰ ਚੌਹਰੀ ਅਰਸ਼ਦ ਨੇ ਮੈਨੂੰ ਪਹਿਲਾ ਡਰਾਮਾ ਕੰਮ ਕਰਵਾਇਆ ਫਿਰ ਉਸ ਤੋਂ ਬਾਅਦ ਲਾਹੌਰ ਦੀ ਅੱਛੀ ਕਾਸਟ ਆਉਂਦੀ ਸੀ ਫਿਰ ਜਦੋਂ ਮੈਂ ਤੁਹਾਡਾ ਡਰਾਮਾ ਕੀਤਾ ਨਾ ਮੇਰਾ ਜ਼ਿੰਦਗੀ ਦਾ ਦੂਸਰਾ ਤੀਸਰਾ ਡਰਾਮਾ ਅੱਛਾ ਦੂਸਰਾ ਤੀਸਰਾ ਡਰਾਮਾ ਹਾਂਜੀ ਠੀਕ ਹੈ ਉਹ ਮੈਂ ਫਸਟ ਟਾਈਮ ਮੈਂ ਦੇਖਿਆ ਸੀ ਔਰ ਮੇਰਾ ਖਿਆਲ ਹੈ ਕਿ ਮੈਂ ਤੁਹਾਨੂੰ ਕੋਈ ਪੈਸੇ ਵੀ ਇਨਾਮ ਦਿੱਤੇ ਸੀ ਤੁਸੀਂ ਸਾਈਨ ਕਰਕੇ ਟੋਨੀ ਸਾਹਿਬ ਤੇ ਤੁਸੀਂ ਬੜੇ ਯਾਰ ਸੀ ਟੋਨੀ ਸਾਹਿਬ ਸਰ ਬਿਲਕੁਲ ਉਹਨਾਂ ਨੇ ਕਿਹਾ ਯਾਰ ਤੇਰੀ ਵੈਰੀਏਸ਼ਨ ਬੜੀ ਅੱਛੀ ਹੈ ਤੂੰ ਗੱਲ ਵੀ ਅੱਛੀ ਕਰਦਾ ਟਾਈਮਿੰਗ ਬੜੀ ਅੱਛੀ ਹੈ ਤੇ ਇਹ ਤੂੰ 5 ਰੁਪਏ ਰੱਖ ਸਾਡੇ ਕੋਲ 5 ਰੁਪਏ ਸੀ ਮੇਰਾ ਖਿਆਲ ਹਾਂ 5 ਜਾਂ 10 ਰੁਪਏ ਸਨ ਉਦੋਂ ਇਹੀ ਬੜੇ ਹੁੰਦੇ ਸੀ ਆਹੋ ਇਹ ਵੀ ਨਾਮ ਉਹਨੇ ਕਿਹਾ ਇੱਕ ਦਿਨ ਆਏਗਾ ਤੂੰ ਆਰਟਿਸਟ ਉਹਦੇ ਜੀ ਨਾ ਸ਼ੇਨ ਕੋਡੂ ਉਦੋਂ ਬੜਾ ਬੂਮ ਤੇ ਸੀ ਅੱਲਾ ਜਨਤਾ ਹੀ ਕਰੇ ਮੁਮਤਾਜ਼ ਰੀ ਸਾਹਿਬ ਮੁਮਤਾਜ਼ ਜੀ ਸਰ ਜੀ ਲੰਜ ਸਾਰੇ ਘਰ ਜੋ ਆਈ ਡਰਾਮੇ ਦੇ ਘਰ ਜੋ ਆਈ ਬਿਲਕੁਲ ਤੇ ਤੁਹਾਡਾ ਤੇ ਉਦੋਂ ਮਤਲਬ ਮਾਸ਼ਾਅੱਲਾ ਐਸਾ ਦੌਰ ਸੀਗਾ ਕਿ ਪੀਟੀਵੀ ਤੇ ਤੁਹਾਡਾ ਕਮਰਸ਼ੀਅਲ ਚੱਲਦਾ ਸੀ ਉਹ ਭਾਗਾ ਮੇਰਾ ਖੁੱਸਾ ਤੇ ਫੜਾਈ ਹਾਂ ਤੁਸੀਂ ਮੈਰੀ ਬਲੋਸਮ ਮੈਂ ਜੁਗਤ ਵੀ ਕੀਤੀ ਸੀ ਉਹ ਬਾਅਦ ਚ ਲਾਹੌਰ ਚ ਮੈਨੂੰ ਬਹੁਤ ਉਹ ਜੁਗਤ ਹੋਈ ਓਨਲੀ ਭਾਗਾ ਮੇਰਾ ਤੇ ਖੁੱਸਾ ਤੇ ਫੜਾਈ ਉਹ ਫਸਟ ਟਾਈਮ ਤੁਸੀਂ ਕੀਤੀ ਸੀ ਬਸ ਇਹ ਤੁਸੀਂ ਦੇਖੋ ਕਿ ਉਦੋਂ ਵੀ ਮੈਂ ਮਤਲਬ ਆਪਣੀ ਜ਼ਾਤੀ ਗੱਲ ਕਰਨ ਦੀ ਕੋਸ਼ਿਸ਼ ਕਰੀ ਦੀ ਸੀ ਨਹੀਂ ਸ਼ੁਰੂ ਤੋਂ ਇਸ ਲਈ ਇਹੀ ਹੋਮਵਰਕ ਹੁੰਦਾ ਇਹੀ ਅੱਲਾਹ ਤਾਲਾ ਨੇ ਇੱਕ ਅੱਗੇ ਨਿਕਲਣ ਦਾ ਰਸਤਾ ਹੁੰਦਾ ਹੈ ਤੁਸੀਂ ਆਪਣਾ ਕੰਮ ਕਰੋ ਹਾਂ ਬਿਲਕੁਲ ਇਹੀ ਅੱਛਾ ਉਸ ਤੋਂ ਬਾਅਦ ਲੱਖਾਂ ਸਿੰਗਰ ਹੈਗੇ ਨੇ ਕੋਈ ਰਾਹਤ ਭਾਈ ਨੂੰ ਗਾ ਰਿਹਾ ਕੋਈ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਗਾ ਰਿਹਾ ਕੋਈ ਕਿਸੇ ਨੂੰ ਗਾ ਰਿਹਾ ਤੇ ਹਿੱਟ ਉਹੀ ਹੋਏ ਨੇ ਜਿਨ੍ਹਾਂ ਨੇ ਆਪਣਾ ਕੰਮ ਕੀਤਾ ਆਪਣਾ ਸਟਾਰ ਉਹੀ ਹੋਏ ਨੇ ਤੁਹਾਡੇ ਫਨੀ ਕੈਰੀਅਰ ਦੇ ਆਗਾਜ਼ ਦੇ ਵਿੱਚ ਦੋ ਤਿੰਨ ਨਾਮ ਨੇ ਜਿਹੜੇ ਤੁਹਾਡੀ ਜ਼ਿੰਦਗੀ ਦੇ ਨਾਲ ਅੱਜ ਵੀ ਜੁੜੇ ਨੇ ਬੇਸ਼ੱਕ ਜਿਨ੍ਹਾਂ 'ਚੋਂ ਇੱਕ ਆਗਾ ਮਾਜੇ ਸਾਹਿਬ ਔਰ ਦੂਸਰਾ ਨਾਸਰ ਚਨੋਟੀ ਸਾਹਿਬ ਮਾਈ ਲਵ ਹੈ ਜੀ ਇਹਨਾਂ ਦਾ ਅਸੀਂ ਸਟਰਗਲ ਦੌਰ ਵੀ ਇਕੱਠੇ ਹੀ ਦੇਖਿਆ ਮੁਲਤਾਨ 'ਚ ਅੱਛਾ ਇਕੱਠੇ ਰੂਮਮੇਟ ਰਹੇ ਫਿਰ ਉੱਥੇ ਵੀ ਸਾਡਾ ਬਚਪਨ ਹੀ ਗੁਜ਼ਰਿਆ ਇੱਕ ਹਿਸਾਬ ਦਾ ਉਹੀ ਮੈਂ ਸੀ ਬੱਚੇ ਬੁੱਚੇ ਮੇਰੇ ਤੇ ਹੋ ਗਏ ਸੀ ਕਿਉਂਕਿ ਮੇਰੀ ਸ਼ਾਦੀ ਪਹਿਲੀ ਬਹੁਤ ਜਲਦੀ ਹੋ ਗਈ ਸੀ ਮੈਂ 16 ਸਾਲਾਂ ਦਾ ਸੀ ਜਦੋਂ ਮੇਰਾ ਵਿਆਹ ਹੋ ਗਿਆ ਠੀਕ ਹੈ ਇੱਥੇ ਲਾਹੌਰ ਹੀ ਮੈਨੂੰ ਵਿਆਹੁਣ ਆਇਆ ਠੀਕ ਬੱਸ 'ਚ ਮੇਰੀ ਜਾਨ ਜਾਈ ਸੀ ਮੈਂ ਵੀ ਅੱਗੇ ਹੀ ਬੈਠਾ ਸੀ ਟਾਪੇ ਦੇ ਕੋਲ ਹੀ ਅੱਛਾ ਇੱਥੇ ਨਹੀਂ ਉਹ ਮਤਲਬ ਅਤੇ ਮੈਨੂੰ ਮੇਰੇ ਕਹਿੰਦੇ ਸੀ ਤੂੰ ਪਿੱਛੇ ਬਹਿ ਜਾ ਮੈਂ ਕਹਿੰਦਾ ਪਿੱਛੇ ਮੈਨੂੰ ਉਲਟੀਆਂ ਆਉਂਦੀਆਂ ਅੱਬਾ ਮੈਂ ਨਹੀਂ ਪਿੱਛੇ ਬਹਿਣਾ ਉਦੋਂ ਹੁੰਦਾ ਨਾ ਬੱਸਾਂ 'ਚ ਚੱਕਰ ਬਹੁਤ ਹੁੰਦੇ ਉਹ ਧੂੰਆਂ ਹੀ ਬਹੁਤ ਜ਼ਿਆਦਾ ਹੁੰਦਾ ਸੀ ਉਦੋਂ ਬੱਸਾਂ ਦਾ ਬੜਾ ਜ਼ਹਿਰੀਲਾ ਹੈ ਅੱਜ ਵੀ ਹੈ ਉਹ ਸਿਸਟਮ ਬਿਲਕੁਲ ਹੈ ਸਾਨੂੰ ਵੀ ਸੀ ਤੇ ਆਗਾ ਮਾਜਦ ਸਾਹਿਬ ਨਾਸਰ ਚਨੋਟੀ ਸਾਹਿਬ ਇਹ ਸਮਝੋ ਮੇਰਾ ਲਵ ਆ ਤੇ ਅੱਲਾਹ ਤਾਲਾ ਦਾ ਇਹ ਸ਼ੁਕਰ ਆ ਸਾਡੇ ਸਾਰਿਆਂ ਤੋਂ ਪਹਿਲੇ ਨਾਸਰ ਚਨੋਟੀ ਸਾਹਿਬ ਹਿੱਟ ਹੋਏ ਨੇ ਤੇ ਉਸ ਤੋਂ ਬਾਅਦ ਫਿਰ ਆਗਾ ਸਾਹਿਬ ਤੇ ਮੈਂ ਅਸੀਂ ਵੀ ਹੁਣ ਇਸ ਟਾਈਮ ਅੱਲਾਹ ਦਾ ਸ਼ੁਕਰ ਹੈਗਾ ਕਿ ਅਸੀਂ ਸਾਰੇ ਹੀ ਔਰ ਮਜ਼ੇਦਾਰ ਗੱਲ ਕਿ ਹੁਣ ਵੀ ਤੁਸੀਂ ਉਸੇ ਤਰ੍ਹਾਂ ਹੀ ਹੋ ਜਿਸ ਤਰ੍ਹਾਂ ਉਹ ਸ਼ੁਰੂ ਤੇ ਅੱਛਾ ਉਸ ਜ਼ਮਾਨੇ ਦੀ ਕੋਈ ਗੱਲ ਤੇ ਆਪਸ 'ਚ ਕੋਈ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਰਹਿੰਦੇ ਸੋ ਕਮਰੇ 'ਚ ਕੀ ਗੱਲਾਂ ਹੁੰਦੀਆਂ ਸਰ ਉਹ ਦੱਸਣ ਵਾਲੀਆਂ ਨਹੀਂ ਉਹ ਨਹੀਂ ਦੱਸਣ ਵਾਲੀਆਂ ਉਹ ਤੁਸੀਂ ਆਗਾ ਸਾਹਿਬ ਨਾਲ ਜਦੋਂ ਕਰੋਗੇ ਨਾ ਕਿਤੇ ਮੈਂ ਕੋਸ਼ਿਸ਼ ਕਰਾਂਗਾ ਆਗਾ ਸਾਹਿਬ ਨਾਲ ਵੀ ਗੱਲ ਕਰਾਂਗੇ ਜਦੋਂ ਅਤੇ ਉਹਨਾਂ ਨਾਲ ਕੋਸ਼ਿਸ਼ ਕਰਾਂਗਾ ਮੈਂ ਪੁੱਛਾਂ ਲੇਕਿਨ ਬੜੀ ਸੁਨੀਦ ਹੈਗੀ ਤੁਹਾਡੀ ਬੜੀ ਬੜੀ ਮਜ਼ੇਦਾਰ ਗੱਲਾਂ ਨੇ ਬੜੀਆਂ ਛੋਟੀਆਂ ਛੋਟੀਆਂ ਅੱਛੀਆਂ ਅੱਛੀਆਂ ਸ਼ਰਾਰਤਾਂ ਜਿਹੜੀਆਂ ਨੇ ਆਪਸ ਦੇ ਵਿੱਚ ਅਤੇ ਬਹੁਤ ਫਰੈਂਕਸ ਹੋ ਤੁਸੀਂ ਆਪਸ ਦੇ ਵਿੱਚ ਸਾਡਾ ਮਤਲਬ ਇੱਕ ਆਰਟਿਸਟ ਤਾਂ ਹੁੰਦੇ ਹੀ ਆ ਨਾ ਅਸੀਂ ਆਪਸ ਦੇ ਵਿੱਚ ਸਾਡਾ ਇੱਕ ਫੈਮਿਲੀ ਮਾਹੌਲ ਸੀਗਾ ਮਤਲਬ ਨਾਸਰ ਦੇ ਵਾਲਦਾ ਮੇਰੀ ਵਾਲਦਾ ਸੀ ਮੇਰੀ ਵਾਲਦਾ ਉਹਨਾਂ ਦੀ ਸੀ ਆਗਾ ਸਾਹਿਬ ਦੇ ਅੱਬੂ ਇੰਨੀ ਮੁਹੱਬਤ ਕਰਦੇ ਸਨ ਉਹਨਾਂ ਦੇ ਭਾਈ ਔਰ ਅੱਜ ਵੀ ਇੰਝ ਹੀ ਹੈ ਫੈਮਿਲੀ ਰਿਲੇਸ਼ਨ ਅੱਜ ਤੱਕ ਇੰਝ ਹੀ ਆ ਉਦੋਂ ਵਿਆਹ ਹੀ ਨਹੀਂ ਸੀ ਹੋਇਆ ਕਿਸੇ ਦਾ ਨਾ ਆਗਾ ਸਾਹਿਬ ਦਾ ਨਾ ਨਾਸਰ ਦਾ ਫਿਰ ਬਾਅਦ 'ਚ ਬੱਚੇ ਵੀ ਹੋ ਗਏ ਅੱਲਾਹ ਤਾਲਾ ਦਾ ਰਿਜ਼ਕ ਵੀ ਆ ਗਿਆ ਇੱਜ਼ਤ ਵੀ ਸ਼ੋਹਰਤ ਵੀ ਸਭ ਕੁਛ ਮਿਲ ਗਿਆ ਅਤੇ ਵਕਤ ਦਾ ਪਤਾ ਹੀ ਨਹੀਂ ਲੱਗਾ ਕਿੱਧਰ ਗਿਆ ਨਹੀਂ ਤੇ ਉਦੋਂ ਜਿਸ ਵੇਲੇ ਤੁਸੀਂ ਇੱਕੋ ਹੀ ਕਮਰੇ 'ਚ ਰਹਿ ਰਹੇ ਹੁੰਦੇ ਸੋ ਇਕੱਠੇ ਹੀ ਇੱਕ ਸਟਰਗਲ ਕਰ ਰਹੇ ਹੁੰਦੇ ਸੋ ਉਦੋਂ ਇਹ ਜ਼ਿਹਨ 'ਚ ਹੈਗਾ ਸੀ ਕਿ ਇਹ ਜਿਹੜੇ ਤਿੰਨ ਯੱਕੇ ਨੇ ਇਸ ਵੇਲੇ ਇੱਥੇ ਜਿਹੜੇ ਇੱਕ ਸਟਰਗਲ ਟਾਈਮ 'ਚ ਅਤੇ ਇੱਕ ਇੱਕ ਟਾਈਮ ਆਏਗਾ ਕਿ ਇਸ ਫਨ ਦੇ ਵਿੱਚ ਵਿਨ ਕਰਨਗੇ ਨਹੀਂ ਐਡਾ ਨਾਮ ਪੈਦਾ ਅਸੀਂ ਲਾਹੌਰ ਦਾ ਜਾਂ ਇੰਟਰਨੈਸ਼ਨਲ ਲੈਵਲ 'ਤੇ ਅਸੀਂ ਨਹੀਂ ਸੀ ਸੋਚਿਆ ਅੱਛਾ ਮੁਲਤਾਨ ਦੇ ਵਿੱਚ ਜਿਹੜੇ ਸੀ ਨਾ ਇਹ ਤਿੰਨ ਯੱਕੇ ਲੋਕ ਕਹਿੰਦੇ ਸੀ ਕਿ ਇਹ ਬੰਦੇ ਤਿੰਨ ਲੈ ਲਓ ਡਰਾਮਾ ਕਾਮਯਾਬ ਆ ਉਦੋਂ ਡਰਾਮੇ ਦਾ ਦੌਰ ਸੀਗਾ ਪੀਕ ਦੌਰ ਸੀਗਾ ਮੁਲਤਾਨ ਇੰਝ ਹੀ ਸੀ ਲਾਹੌਰ ਵਾਲਿਆਂ ਨੂੰ ਜਿਵੇਂ ਦੁਬਈ ਜਾ ਰਿਹਾ ਵੀ ਕੋਈ ਐਕਟਰ ਅਤੇ ਮੈਂ ਪੰਜ ਸਾਲ ਅਸੀਂ ਕੰਟੀਨਿਊ ਉੱਥੇ ਇਕੱਠੇ ਰਹੇ ਹਾਂ ਅਤੇ ਸਾਡੀ ਅੰਮੀ ਸੀ ਆਗਾ ਮਾਜਦ ਸਾਹਿਬ ਅੱਛਾ ਇਹਨੂੰ ਆਗਾ ਸਾਹਿਬ ਨੂੰ ਅੰਮੀ ਕਹਿੰਦੇ ਸੀ ਅੰਮੀ ਕਿਉਂਕਿ ਅਸੀਂ ਸੁੱਤੇ ਹੋਣਾ ਇਹਨੇ ਸੁਬਾਹ ਉੱਠਣਾ ਕਿਉਂਕਿ ਇਹ ਮੁਲਤਾਨ ਦਾ ਹੀ ਸੀ ਇਹਨੂੰ ਪਤਾ ਜੀ ਕਿੱਥੋਂ ਅੱਛਾ ਗੋਸ਼ਤ ਮਿਲਣਾ ਕਿੱਥੋਂ ਅੱਛੀ ਸਬਜ਼ੀ ਮਿਲਣੀ ਕਿੱਥੋਂ ਅੱਛੀ ਰੋਟੀ ਇਹਨਾਂ ਨੇ ਪਕਾ ਪਕੋ ਕੇ ਨਾ ਅਤੇ ਇਹਨੇ ਕਹਿਣਾ ਉੱਠੋ ਬਾਈ ਮੂੰਹ ਧੋ ਲਓ ਇਹਨੇ ਪਰਾਤ 'ਚ ਹੀ ਸਾਲਣ ਪਾ ਦੇਣਾ ਧੋਤੀ ਬੰਨੀ ਧੋਤੇ ਧੋਤੀ ਬੰਨੀ ਬਨੈਣ ਪਾਈ ਮਾਨਾ ਐਕਟਰ ਲੱਗਦਾ ਹੀ ਨਹੀਂ ਸੀ
ਲੱਗਦਾ ਵੇੜੇ ਛੂ ਜ਼ਿਮੀਦਾਰ ਨਹੀਂ ਇਹ ਪਕਾਏ ਪਕਾਣ ਟਾਈਮ ਦਾ ਯੂਨੀਫਾਰਮ ਮੈਂ ਆਗਾ ਸਭ ਦਾ ਮੈਂ ਵੀ ਜਿਹੜੇ ਇਹਦੇ ਕਿਚਨ ਨੇ ਬਣਨਾ ਤੇ ਨਾ ਧੋਤੀ ਬਣਨੀ ਹੈ ਬਨੈਣ ਪਾਣੀ ਹੈ ਤੇ ਅੰਮੀ ਮੰਗਰ ਫਿਰ ਸ਼ੁਰੂ ਹੋ ਜਾਣਾ ਅੱਛਾ ਅੱਜ ਵੀ ਮਾਸ਼ਾਅੱਲਾ ਅੱਲਾਹ ਤਾਲਾ ਉਹਨਾਂ ਨੂੰ ਹੋਰ ਇੱਜ਼ਤ ਦੇਵੇ ਉਹ ਅੱਜ ਵੀ ਰਾਤ ਨੂੰ ਧੋਤੀ ਬੰਨ ਕੇ ਸੌਂਦੇ ਬਨੈਣ ਪਾ ਕੇ ਅੱਛਾ ਭਾਵੇਂ ਸਵੇਰ ਪੈਂਟ ਕੋਟ ਵੀ ਪਾਇਆ ਹੋਵੇ ਨਾ ਘਰ ਜਾ ਕੇ ਉਹਨਾਂ ਨੇ ਇੱਕਦਮ ਜਾ ਕੇ ਨਾ ਉਸੇ ਮਾਹੌਲ 'ਚ ਆ ਜਾਣੇ ਕਿ ਉਹੀ ਆਗਾ ਠੀਕ ਮੇਰੇ ਕਹਿੰਦੇ ਕਿ ਤੁਸੀਂ ਉਹਨਾਂ ਦੇ ਘਰ ਜਾਓ ਤੇ ਤੁਸੀਂ ਕਹੋ ਜੀ ਆਗਾ ਸਾਹਿਬ ਨੂੰ ਪੁੱਛੀ ਜਾਓ ਵੀ ਤੁਸੀਂ ਉਹਨਾਂ ਦੇ ਮਾਲੀ ਹੋ ਕੀ ਹੋ ਆਗਾ ਸਾਹਿਬ ਕਿੱਥੇ ਅੱਛਾ ਇਹਨਾਂ ਤਿੰਨ ਯੱਕਿਆਂ ਦੇ ਵਿੱਚ ਕਦੀ ਕਿਸੇ ਦੁੱਖੀ ਨੇ ਵੜਨ ਦੀ ਕੋਸ਼ਿਸ਼ ਕੀਤੀ ਨਹੀਂ ਸਾਡੀ ਅੱਜ ਤੀਕਰ ਨਾ ਮਤਲਬ ਕਿ ਫਨ ਤੋਂ ਜਾਂ ਕਿਸੇ ਐਸੀ ਗੱਲ ਤੋਂ ਕਦੀ ਲੜਾਈ ਹੋਈ ਨਹੀਂ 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 ਦੁੱਖੀ ਦੁੱਖੀਆਂ ਬਹੁਤ ਆਈਆਂ ਰੋਜ਼ ਆਉਂਦੀ ਕੋਈ ਦੁੱਖੀ ਚਿੜੀਏ ਦੀ ਆ ਰਹੀ ਕਦੀ ਕਦੀ ਉੱਥੋਂ ਮਤਲਬ ਇੱਟ ਦੀ ਵੀ ਆ ਰਹੀ ਹੈ ਇੱਕ ਦੋ ਵਾਰੀ ਇੱਟ ਦੀ ਵੀ ਆਈ ਉਹਨੇ ਸਾਨੂੰ ਮਾਰੀਆਂ ਵੀ ਆ ਅੱਛਾ ਦੁੱਖੀ ਸਾਰਿਆਂ ਕੋਲ ਆਪਣੀ ਆਪਣੀ ਦੁੱਖੀ ਹੁੰਦੀ ਸੀ ਸ਼ੋਅ ਨਹੀਂ ਸੀ ਕਰਾਉਂਦੇ ਅੱਛਾ ਅੱਛਾ ਮੈਂ ਫਿਰ ਠੀਕ ਹੈ ਯਾਨੀ ਕਿ ਯੱਕਾ ਅੱਗੇ ਵੀ ਤੇ ਪਿੱਛੇ ਦੁੱਖੀ ਲੁਕਾਈ ਲੁਕਾਈ ਤੇ ਬਾਹਰੋਂ ਪੈਂਜ ਹੀ ਲੱਗਦੇ ਆ ਸਾਰਿਆਂ ਨੂੰ ਤਿੰਨ ਯੱਕੇ ਬੜੇ ਨੇ ਹਰ ਯੱਕੇ ਨੇ ਇੱਕ ਇੱਕ ਆਪਣੀ ਦੁੱਖੀ ਆਪਣੇ ਪਿੱਛੇ ਲੁਕਾਈ ਇੱਕ ਦੋ ਵਾਰੀ ਤੇ ਇਹਨਾਂ ਨੇ ਮੇਰੀ ਦੁੱਖੀ 'ਤੇ ਕਬਜ਼ਾ ਕਰ ਲਿਆ ਅੱਛਾ ਕਹਿੰਦੇ ਇਹ ਨਹੀਂ ਤੇਰੀ ਹੈਗੀ ਹੈ ਸਾਨੂੰ ਪੰਤਾਸ਼ ਚੋਂ ਆਈ ਹੈ ਅੱਛਾ ਤੇ ਤੁਸੀਂ ਕਦੀ ਇਹਨਾਂ ਦੀ ਦੁੱਖੀ 'ਤੇ ਨਜ਼ਰ ਰੱਖੀ ਨਹੀਂ ਅਸੀਂ ਮਤਲਬ ਕਿ ਤਾਸ਼ ਫੈਂਟ ਲੈਂਦੇ ਹੁੰਦੇ ਸੀ ਵੀ ਲੇਕਿਨ ਮੈਂ ਇਹ ਸ਼ੁਕਰ ਅਦਾ ਕਰਨਾ ਵਾ ਕਿ ਅੱਜ ਤਿੰਨ ਯੱਕੇ ਅੱਜ ਵੀ ਉਸ ਵਿਨਿੰਗ ਦੀ ਲਾਮਤ ਨੇ ਭਾਵੇਂ ਜਿਸ ਟੇਬਲ ਤੇ ਵੀ ਹੱਥ ਚ ਹੋਣ ਬਸ ਇਹ ਸ਼ੁਕਰ ਹੈ ਅੱਲਾਹ ਪਾਕ ਦਾ ਬੜਾ ਅਹਿਸਾਨ ਹੈ ਮੈਂ ਬਹੁਤ ਖੁਸ਼ ਹੁੰਦਾ ਖੁਦ ਤੋਂ ਵੀ ਔਰ ਮੈਨੂੰ ਬੜਾ ਰਸ਼ਕ ਹੁੰਦਾ ਕਿ ਅਲਹਮਦੁਲਿਲਾ ਸਾਡੇ ਫਨਕਾਰਾਂ 'ਚ ਔਰ ਜਿਸ ਤਰ੍ਹਾਂ ਤੁਸੀਂ ਲੋਕ ਬੇਸ਼ੱਕ ਬੇਸ਼ੱਕ ਇਸ ਕੰਮ ਨੂੰ ਸਮਝਦੇ ਹੋ ਆਪਸ 'ਚ ਵੀ ਮੁਹੱਬਤ ਔਰ ਭਾਈਚਾਰਾ ਬੇਸ਼ੱਕ ਜੋ ਫਨਕਾਰ ਕਿਸੇ ਵੀ ਬੁਲੰਦੀ 'ਤੇ ਪਹੁੰਚ ਜਾਏ ਲੇਕਿਨ ਆਪਣਾ ਬਚਪਨ ਔਰ ਆਪਣੀਆਂ ਯਾਦਾਂ ਇਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ ਅੱਛਾ ਉਹਦੇ 'ਚ ਦੱਸੋ ਕਿ ਦੇਖੋ ਹੁਣ ਮਾਸ਼ਾ ਅੱਲਾ ਤੁਸੀਂ ਸਾਹਿਬ ਔਲਾਦ ਹੋ ਬੇਸ਼ੱਕ ਕਿੰਨੇ ਬੱਚੇ ਨੇ ਮਾਸ਼ਾ ਅੱਲਾ ਹੁਣ ਮੇਰੇ ਹੁਣ ਮਾਸ਼ਾ ਅੱਲਾ ਜੀ ਆਪਣਾ 4 ਅੱਠ ਅੱਠ ਅਲਹਮਦੁਲਿਲਾ ਸ਼ੁਕਰ ਅੱਲਾਹ ਪਾਕ ਜ਼ਿੰਦਗੀ ਤੰਦਰੁਸਤੀ ਦੇਵੇ ਅੱਠ ਬੱਚਿਆਂ 'ਚੋਂ ਕਿੰਨੀਆਂ ਮਾਸ਼ਾਅੱਲਾ ਮੇਰੀਆਂ ਧੀਆਂ ਕਿੰਨੇ ਬੇਟੇ ਆ ਮੇਰੀਆਂ 6 ਧੀਆਂ ਨੇ ਅਤੇ 3 ਬੇਟੇ 3 ਬੇਟੇ ਨੇ ਅਤੇ 9 ਹੋ ਗਏ ਮਾਸ਼ਾ ਅੱਲਾ 6 ਤੇ 9 ਬਣ 9 ਹੀ ਹੋ ਗਏ 9 ਹੋ ਗਏ ਚਲੋ ਇਹ ਬੜਾ ਅੱਛਾ ਹੈਗਾ ਕਿ 9 ਬੱਚੇ ਮਾਸ਼ਾਅੱਲਾ ਅਲਹਮਦੁਲਿਲਾ ਜਿਸ ਤਰ੍ਹਾਂ ਤੁਸੀਂ ਸਾਹਿਬ ਔਲਾਦ ਹੋਏ ਅਤੇ ਉਹ ਔਲਾਦ ਦਾ ਇੱਕ ਦਰਦ ਮਹਿਸੂਸ ਕਰਦੇ ਹੋ ਬਾਪ ਹੋਣ ਦੇ ਬੇਸ਼ੱਕ ਬੇਸ਼ੱਕ ਅਤੇ ਇਸ ਅਹਿਮੀਅਤ ਦੇ ਨਾਲ ਸਾਹਿਬ ਔਲਾਦ ਹੁੰਦਿਆਂ ਉਸ ਵੇਲੇ ਮਾਂ ਬਾਪ ਦੀ ਕਦਰੋਂ ਕੀਮਤ ਇਨਸਾਨ ਦੀ ਨਜ਼ਰ 'ਚ ਬਹੁਤ ਜ਼ਿਆਦਾ ਹੋਰ ਬੁਲੰਦ ਹੋ ਜਾਂਦੀ ਹੈ ਉਹਨਾਂ ਵਾਲ ਸਾਹਿਬ ਹਯਾਤ ਨੇ ਨਹੀਂ ਉਹ ਦੁਨੀਆ ਤੋਂ ਚਲੇ ਗਏ ਨੇ ਵਾਲਦਾ ਸਾਹਿਬ ਉਹ ਹੈ ਵਾਲਦਾ ਸਾਹਿਬ ਉਹ ਮੇਰੇ ਕੋਲ ਵਾਲਦ ਸਾਹਿਬ ਨਾਲ ਤੁਹਾਡਾ ਬਹੁਤ ਪਿਆਰ ਰਿਹਾ ਬੇਸ਼ੱਕ ਹੁਣ ਤੁਸੀਂ ਸਾਹਿਬ ਔਲਾਦ ਹੋ ਪਿਓ ਦੀ ਉਸ ਮੁਹੱਬਤ ਨੂੰ ਵੀ ਫੀਲ ਕਰਦੇ ਹੋ ਜ਼ਾਹਿਰ ਹੈ ਦੇਖੀਦਾ ਕਿ ਵਾਲਦ ਹੁਣ ਕੀ ਕਹਿੰਦੇ ਥੋੜਾ ਜਿਹਾ ਰੂਜ ਦੇਖ ਕੇ ਗਏ ਨੇ ਲਾਹੌਰ ਦੇ ਵਿੱਚ ਨਹੀਂ ਹੁਣ ਕੀ ਮਿਸ ਕਰਦੇ ਹੋ ਕੀ ਹੁੰਦਾ ਵਾਲਦ ਸਾਹਿਬ ਨੂੰ ਦੇ ਹੁਣ ਮੈਂ ਆਪਣੇ ਵਾਲਦ ਨੂੰ ਇਸ ਲਈ ਮਿਸ ਕਰਦਾ ਵਾਂ ਕਿ ਜਦੋਂ ਮੈਂ ਲਾਹੌਰ ਆਇਆ ਸੀ ਨਾ ਅਸੀਂ ਕਿਰਾਏ 'ਤੇ ਰਹੇ ਬੜੀ ਦੇਰ ਕਿਰਾਏ 'ਤੇ ਅਤੇ ਮੈਂ ਸਟਰਗਲ ਕਰਦਾ ਰਿਹਾ ਕਿ ਕੋਈ ਨਹੀਂ ਅੱਬਾ ਜੀ ਅੱਲਾਹ ਕਿਤੇ ਹੱਥ ਪੈ ਜਾਏਗਾ ਬਣਾ ਲਾਂਗੇ ਘਰ ਲੇਕਿਨ ਫੈਮਿਲੀ ਸੀ ਜੁਆਇੰਟ ਮੇਰੇ ਭਾਈ ਵੀ ਸਾਰੇ ਲੇਕਿਨ ਮੈਂ ਹੀ ਸੀ ਉਹਨਾਂ ਦਾ ਵੀ ਸਾਰਾ ਜੋ ਵੀ ਅੱਲਾਹ ਤਾਲਾ ਨੇ ਇੱਕ ਡਿਊਟੀ ਹੁੰਦੀ ਹੈ ਨਾ ਇਹ ਮੈਂ ਕੀ ਕਰਨਾ ਰੱਬ ਵੱਲੋਂ ਹੀ ਹੁੰਦਾ ਸਾਰਾ ਕੁਛ ਅਤੇ ਉਹ ਮੇਰੇ ਵਾਲਦ ਸਾਹਿਬ ਨਾ ਉਹਦੀ ਖੁਆਇਸ਼ ਸੀ ਕਿ ਯਾਰ ਆਪਣਾ ਘਰ ਹੋਣਾ ਚਾਹੀਦਾ ਕੋਈ ਐਸਾ ਕੋਈ ਮਸਲਾ ਅਤੇ ਉਹ ਨਹੀਂ ਦੇਖ ਸਕੇ ਇਸ ਟਾਈਮ ਲਾਹੌਰ 'ਚ ਮੇਰੇ ਮਾਸ਼ਾਅੱਲਾ 3 ਘਰ ਨੇ ਅਗਰ ਉਹ ਅੱਜ ਹੁੰਦੇ ਨਾ ਤਾਂ ਉਹ ਮੈਂ ਮਿਸ ਬਹੁਤ ਯਾਨੀ ਕਿ ਤੁਹਾਨੂੰ ਕਸਕ ਹੈਗੀ ਹੈ ਦੂਸਰੇ ਲਫ਼ਜ਼ਾਂ 'ਚ ਕਿ ਤੁਸੀਂ ਭਰਪੂਰ ਖਿਦਮਤ ਉਹਨਾਂ ਦੀ ਕਰਦੇ ਵੱਡੀ ਗੱਡੀ ਵੀ ਹੈ ਵੱਡੀ ਗੱਡੀ ਹਰ ਚੀਜ਼ ਜਾ ਕੇ ਮਿਸ ਕਰਦੇ ਵੈਸੇ ਤਾਂ ਅੱਬਾ ਜੀ ਮੇਰੇ ਡਰਾਮਿਆਂ 'ਤੇ ਆਉਂਦੇ ਰਹੇ ਮੁਲਤਾਨ ਵੀ ਆ ਜਾਣਾ ਜੀ ਜੀ ਚਨਿਓਟੀ ਸਾਹਿਬ ਆਗਾ ਸਾਹਿਬ ਉਹਨਾਂ ਨੂੰ ਦਿਲ ਲੱਗ ਜਾਣਾ ਉੱਥੇ ਹੀ ਰਹਿਣਾ ਕਿਨੇ ਕਿ ਮੈਂ ਵੀ ਇਹਨਾਂ ਨੂੰ ਮਿਲਿਆ ਬੜੀ ਖੁਸ਼ਗਵਾਰ ਬਹੁਤ ਨਾਈਸ ਸ਼ਖਸੀਅਤ ਸਨ ਅਤੇ ਚਲੋ ਇਹ ਕਮੀ ਤਾਂ ਸਾਰੀ ਜ਼ਿੰਦਗੀ ਰਹਿਣੀ ਹੈ ਲੇਕਿਨ ਯਕੀਨ ਕਰੋ ਕਿ ਤੁਹਾਨੂੰ ਉਹ ਦੇਖ ਰਹੇ ਨੇ ਸਾਨੂੰ ਚੁੱਕੇ ਨਜ਼ਰ ਨਹੀਂ ਆ ਰਹੀ ਲੇਕਿਨ ਉਹ ਤੁਹਾਡੀਆਂ ਖੁਸ਼ੀ ਔਲਾਦ ਜਿਹੜੀ ਸਦਕਾ ਜਾਰੀਆ ਹੁੰਦੀ ਬਾਅਦ ਦੇ ਵਿੱਚ ਅਗਰ ਨੇਕ ਔਲਾਦ ਹੋਵੇ ਤੇ ਸਦਕਾ ਜਾਰੀਆ ਹੁੰਦੀ ਮੈਂ ਹਰ ਜੁਮਾ ਪੜ੍ਹ ਕੇ ਆਪਣੇ ਵਾਲਦ ਦੀ ਕਬਰ ਤੇ ਜ਼ਰੂਰ ਜਾਂਦਾ ਤੇ ਹੋ ਸਕਦਾ ਉਹ ਮੈਨੂੰ ਦੇਖ ਹੀ ਰਹੇ ਨੇ ਬਸ ਉਹ ਜ਼ਾਹਰ ਇਹ ਅੱਲਾ ਬਿਹਤਰ ਜਾਣਦਾ ਤੁਸੀਂ ਮੈਨੂੰ ਇਹ ਦੱਸੋ ਕਿ ਬਈ ਇਹ ਸਾਰੀਆਂ ਗੱਲਾਂ ਹੁਣ ਤੁਹਾਡਾ ਬਚਪਨ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਆਉਣ ਵਾਲੇ ਸਾਥੀਆਂ ਨੂੰ ਫਨਕਾਰਾਂ ਨੂੰ ਕਿ ਇਸ ਮਿਹਨਤ ਤੋਂ ਘਬਰਾਉਣਾ ਨਹੀਂ ਜਾਂ ਜੋ ਵੀ ਤੁਸੀਂ ਕਹਿਣਾ ਚਾਹੋ ਆਪਣੇ ਬਚਪਨ ਨੂੰ ਦੇਖਦੇ ਹੋ ਔਰ ਅੱਜ ਦੀ ਜ਼ਿੰਦਗੀ ਨੂੰ ਦੇਖਦੇ ਆ ਨਹੀਂ ਦੇਖੋ ਜਿਹੜਾ ਫਨਕਾਰ ਸਾਡੀ ਫੀਲਡ 'ਚ ਕੰਮ ਕਰਨ ਆ ਰਿਹਾ ਜ਼ਾਹਰ ਹੈ ਕਿ ਜਿੰਨੀ ਦੇਰ ਕਾਇਨਾਤ ਆ ਇਸ ਧਰਤੀ 'ਚੋਂ ਬੜੇ ਬੜੇ ਹੀਰੇ ਪੈਦਾ ਹੁੰਦੇ ਹੀ ਰਹਿਣੇ ਨੇ ਸਾਡੇ ਤੋਂ ਪਿੱਛੇ ਦੇਖੋ ਨਾ ਕੀ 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 ਹੈ ਪਹਾੜ ਅਤੇ ਅਸੀਂ ਤਾਂ ਇੱਕ ਜ਼ਰਰਾ ਵਾਂ
तो आने वाले फनकारों मैं यही कहूँगा कि अपनी नेक नीयती दे नाल फन दी नाल अपने लोगों की अपनी आवाम की खिदमत करो, हमेशा साफ सुथरा और अच्छा काम करो जिहड़ी तुहाडी फैमिली भी देख सके। तो इस तरह ही अगे वधदे रहो, किसी की लाइन नहीं तोड़नी, क्यू च लगे रहो, इंशाल्लाह ताला तुहाडी वारी जरूर आएगी। इंशाल्लाह ताला बहुत बहुत शुक्रिया सलीम साहब, तुहाडी बड़ी मेहरबानी, तुसीं अपने कीमती वक्त चो वक्त कढ़िया। हुण मैं नहीं नहीं तुसीं ते साडे मोस्ट सीनियर भराओ, तुसीं हुण ऐसे तरह ही मैं कुछ गल्लां तुहाडे कोल पुछियां ने जिहड़ियां मैं आगा माई साहब नाल टैली करांगा, फिर मैं नासिर चनोटी साहब नाल टैली करांगा, बिलकुल, ते फिर बाकी जो पब्लिक फैसला करेगी ਕਿੱਥੋਂ ਤੱਕ ਉਹ ਦੁਖੀਆਂ ਦਾ ਮਾਮਲਾ ਰਿਹਾ। ਫਿਰ ਨਹੀਂ ਉਹ ਤਾਂ ਜ਼ਾਹਰ ਹੁਣ ਗੱਲ ਸ਼ੁਰੂ ਹੋ ਗਈ ਇਹਦੇ ਚੱਲੇ ਹੀ। ਅੱਛਾ ਜੀ, ਤੁਸੀਂ ਅੱਲਾ ਪਾਕ ਖੈਰ ਕਰੇ ਕਿ ਬਚਪਨ ਜਿਹੜਾ ਵੇ ਹਰ ਫਨਕਾਰ ਦਾ ਬੜਾ ਕਠਿਨ, ਬੜਾ ਜਦੋਂ ਜਿਹੇ ਦਾ ਲਾ ਔਰ ਬੜੇ ਮਸਲੇ ਮਸਾਇਲ, ਕਿਸ ਤਰ੍ਹਾਂ ਉਹ ਮਿਹਨਤ ਕਰਕੇ ਅਤੇ ਫਿਰ ਇਸ ਮੁਕਾਮ ਤੱਕ ਪਹੁੰਚਦਾ। ਇਸ ਮੁਕਾਮ ਨੂੰ ਈਜ਼ੀ ਨਾ ਲਿਆ ਕਰੋ ਕਿ ਵੀ ਇੱਕਦਮ ਬੰਦਾ ਦੇਖੇ ਯਾਰ ਸਲੀਮ ਸਾਹਿਬ ਜਾਂ ਕੋਈ ਵੀ ਸਾਡਾ ਫਨਕਾਰ ਇਸ ਲਈ ਬੜੇ ਅਰੂਜ 'ਤੇ ਵੇ, ਅਤੇ ਇਹ ਕੋਈ ਨਾਰਮਲ ਜਿਹਾ ਕੰਮ ਹੈ, ਮੈਂ ਜਦੋਂ ਮਰਜ਼ੀ ਹੱਥ ਪਾ ਕੇ, ਐਸਾ ਨਹੀਂ ਹੁੰਦਾ। ਇਹ ਸਭ ਤੋਂ ਪਹਿਲੇ ਤਾਂ ਰੱਬ ਦਾ ਕਦਮ, ਪਾਸੇ ਪਰਦਾ, ਉਹਦੀ ਮਿਹਨਤ, ਉਹਦੀ ਮਿਹਨਤ ਸਾਲਾਂ ਸਾਲ ਦੀ, ਕਿਸ ਤਰ੍ਹਾਂ ਉਹ ਗਲੀਚੇ ਵਾਲੇ ਕੰਮ 'ਤੇ ਪਿਆ, ਕਿਸ ਤਰ੍ਹਾਂ ਉਹਨੇ ਦਿਹਾੜੀ ਲਾਈ, ਕਿਸ ਤਰ੍ਹਾਂ ਉਹ ਫਿਲਮਾਂ ਦੇਖੀਆਂ, ਕਿਸ ਤਰ੍ਹਾਂ ਵਿਆਹਾਂ ਸ਼ਾਦੀਆਂ ਦੇ ਉੱਤੇ ਉਹ ਜਾ ਕੇ ਪਰਫਾਰਮ ਕਰਦਾ ਰਿਹਾ, ਇੱਕ ਸਟਰਗਲ, ਇੱਕ ਜ਼ਿੰਦਗੀ, ਇੱਕ ਲਾਈਫ, ਇਹ ਸਾਰੀ ਗੁਜ਼ਾਰਨ ਤੋਂ ਬਾਅਦ ਅੱਜ ਅੱਲਾ ਦਾ ਸ਼ੁਕਰ ਹੈ ਕਿ ਉਹ ਇੱਕ ਐਸੇ ਮੁਕਾਮ 'ਤੇ ਵੇ ਕਿ ਜਿਹੜਾ ਮੁਕਾਮ ਉਹ ਦੁਨੀਆ ਪੂਰੀ ਦੇਖ ਰਹੀ ਹੈ ਔਰ ਆਪਣੇ ਮੁਲਕ ਦੀ ਪਹਿਚਾਣ ਬਣੀ। ਇਹਨੇ ਮਾਫੀ ਚਾਹੁੰਦਾ ਦਿਹਾੜੀ ਤੋਂ ਮੁਰਾਦ ਕਿ ਮਿਹਨਤ ਮਜ਼ਦੂਰੀਆਂ, ਮਿਹਨਤ ਰਿਸਕੇ ਹਲਾਲ, ਕਿਸੇ ਦੀ ਜੁੱਤੀ ਪਾਲਿਸ਼ ਵੀ ਕਰਨਾ ਨਾ, ਉਹਦੇ 'ਚ ਕੋਈ ਮਿਹਣਾ ਨਹੀਂ। ਇਹ ਐਨ ਇਬਾਦਤ ਹੈ, ਐਨ ਇਬਾਦਤ ਹੈ। ਬਹੁਤ ਸ਼ੁਕਰੀਆ, ਆਪਣਾ ਖਿਆਲ ਰੱਖਣਾ, ਇਨਸ਼ਾਅੱਲਾ ਬੜੀ ਜਲਦੀ ਹਾਜ਼ਰ ਹੋਵਾਂਗੇ ਆਪਣੇ ਇੱਕ ਅੱਛੇ ਫਨਕਾਰ ਦੇ ਬਚਪਨ ਦੇ ਨਾਲ। ਆਪਣਾ ਬਹੁਤ ਸਾਰਾ ਖਿਆਲ ਰੱਖਣਾ ਸਲੀਮ ਸਾਹਿਬ ਵੱਲੋਂ ਵੀ ਅਤੇ ਮੇਰੇ ਵੱਲੋਂ ਵੀ। ਔਰ ਹਸਨ ਮੁਰਾਦ ਸਾਹਿਬ ਦਾ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਔਰ ਤੁਹਾਨੂੰ ਬੜੇ ਬੜੇ ਅੱਛੇ ਫਨਕਾਰਾਂ ਦਾ ਬਚਪਨ ਇਹ ਦਿਖਾਉਂਦੇ ਰਹਿਣਗੇ। ਅੱਲਾ ਹਾਫਿਜ਼।